प्रेज द लॉर्ड हाउस ऑफ ग्लोरी पंजाबी चर्च जे मसीह दी हाउस ऑफ ग्लोरी पंजाबी चर्च वी आर गोइंग टू डू स्टेज 4 टॉपिक आज असी चौथे टॉपिक दे बारे च गल करांगे एंड दिस इज ऑन स्पिरिचुअल वॉरफेयर और ए जड़ा ओ आत्मिक जड़ी लड़ाई है ओदे बारे च एंड दिस स्पिरिचुअल वॉरफेयर पार्ट 2 विल हैव इट्स ओन टू पार्ट्स ए जड़ा आज दा साडा साडे जड़ा आज दा टॉपिक है ओदे अंदर भी असी जड़े ने ओ दो जड़े हिस्सियां च नु असी वंडांगे because we do not want to do shortcuts we want to really teach you well kyunki assi koi jada o chhota choti rahi nahi jawange assi tuhanu jada o acche tarike de naal eh samjhana chahne so that you will be blessed taaki tusi ede to barkat pao so we covered in the part 1 that we talked about spiritual warfare within the church assi pehle hisse de vich इस चीज़ के उत्ते असी गौर किया सी असी यह चीज़ सीखी सी कि कलीसिया के अंदर जड़ा जो चर्च के अंदर जड़ी साड़ी एक आत्मिक जंग जड़ी है साड़ी जड़ी एक आत्मिक लड़ाई होंदी है उदे बारे असी सीखिया सी एंड टुडे वी आर गोइंग टू सी द इन्फ्लुएंसेस फ्रॉम द आउटसाइड और द आउटसाइड इन्फ्लुएंसेस दैट गवर्न और दैट डिक्टेट आवर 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 लाइव्स एंड आवर कम्यूनिटीज और आज असी देखांगे कि कलीसिया तो बाहर जिहड़े साडे चर्च तो बाहर जिहड़ियां चीज़ां जो कुछ साडे ते असर करदियां ने और जिहड़ियां साडी स्पिरिचुअल जिहड़ी साडी रूहानी जिंदगी आ उहदे विच जिहड़ा उहनां दा असर हुंदा है वी आर ऑल कॉल्ड फॉर स्पिरिचुअल वॉरफेयरिंग असी जिहड़े सारे आ उह असी सद्दे गए आ बुलाए गए आ आत्मिक जंग लड़ने दे लई and moreover we are leaders and we have to have this as our lifestyle aur is to vadh ke eh ve ke assi jehde ha assi leaders ha jehde assi eh saadi zindagi da asan edda hi zindagi nu jeena ve assi isi tarah apni zindagi nu jeena eh ek saadi zindagi da hissa hona chahida we will define again what is a stronghold assi dobara tuhanu दसांगे चंगे तरीके दे नाल असी ओदे बारे च होर सिखावांगे कि जिहड़ियां मजबूत जिहड़ियां गंदा ने जिहड़ियां हुंदियां ने ओह की ने सो स्ट्रोंगहोल्ड्स आर एनी थिंकिंग दैट इज़ रोंग सराउंडिंग आवर माइंड्स जिहड़ियां मजबूत जिहड़ियां गाटां ने जिहड़ियां गंडा हुंदियां ने जिन्हां नूं साडे जिहड़े कि दिमाग दे विच साडियां सोचां दे विच हुंदियां ने दे हैव बीन पुट बाय आवर पेरेंट्स by our upbringing by peer pressure or society that we live in oh jithe assi rehne aa sade mata pita sade maa pyo de dwara sade jehde sade to jehde vadde hunde aa ohna de dwara ya jehde assi virse de vich rehne jehde assi culture de vich rehne aa jis assi maashre de vich rehne aa ohde vich jehde ne oh sade de utte jehde अस ओदा ओदे जिहड़े असर हुंदे ने और ओ जिहड़े साडे ते ओदा दबाव हुंदा है ओ हुंदे आ इट कैन बी योर लॉजिक और योर रीजनिंग और इट कुड बी द डेविल हिमसेल्फ एज़ वेल ए साडे अपनियां सोचां साडी अपने ख्याल या ए जिहड़ा शैतानी काम भी हो सकदे ने सो लिटरली इट इज़ अगेंस्ट द वर्ड ऑफ गॉड आम ए जिहड़ा ना ए प्रभु दे वचन दे खिलाफ है इट इज़ लाइक यू हैविंग योर आईज ओपन बट स्टिल you are blind eh edda hi jidda tuhadiyan akhaan te khulliyan ne tusi phir vi dekh nahi rahe few examples kuch misalan jehdiyan ne assi davange some people consider homosexuality as normal they don't see it as any wrong kuch jehde log ne oh homosexuality jehdi hai jive jinu kehnde aa londa bazi ya edan de jehde kam ne oh ohna nu sahi samajhde aa kehnde aa ki eh galat nahi aa Christians have got the attitude or the belief some of the Christians that oh we don't need to be baptized in the Holy Spirit jive kuch Christians jehde ne masihi jehde ne oh kehnde ne ki eh zaruri nahi aa jidda pani da baptisma lena then also of course pani ka bhi aur also in the Holy Spirit pani da baptisma vi te ruhani jehda baptisma sanu hunda aa oh vi oh kehnde aa ki lena zaruri nahi aa on a bigger scale we have got communities and tribes that believe
you can eat people, that's called cannibalism. बड़े जिहड़े लोग ने और कबीले ने जिदा दे कुछ इस तरह दे लोग ने जिहड़े कहंदे ने कि कैनिबलिज़म जो मतलब है वे कि जिहड़े आदमखोर हुंदे आ जिहड़े लोग बंदियां नूं खांदे आ ओह कहंदे कि इह सही आ. I don't have any plans to eat Isaac tonight. मेरा कोई इस तरह दा अज दा प्लान नहीं है कि मैं आज़िक नूं खावां. But maybe next time. Then we have got the whole nations, Islamic nations or Buddhist nations, believing in their religious beliefs, which is a lie according to the word of God. और बथेरियां ऐसियां कौमां हैं जिन्हें मुसलमान ने बुद्धिस्ट जड़े ने ओ एहो जियां चीज़ां दे विच जड़ा है ओ उन्हां दा विश्वास या जड़ियां के खुदावंद ते साडे प्रभु दी नज़र दे विच झूठ है. आई यूज़ टू वर्क इन माल्टा एंड देयर इज़ अ सिस्टर आइलैंड ऑफ माल्टा कॉल्ड गोज़ो. मैं माल्टा दे विच जदों काम करना सां ते उत्थे एक आइलैंड है जिहदा नाम है के गोज़ो. एंड द कैथोलिक स्ट्रोंगहोल्ड इज़ सो स्ट्रोंग इन दैट प्लेस. उत्थे कैथोलिक दी जिहड़ियां ने ना ओ मजबूत गंडा इनियां ज़्यादा ने उस जगह दे उत्ते. And when you even ask somebody's name, they would tell you that I'm a Catholic even before they tell you their name. Othe jadon paave tusi kisi nu oda naam hi pucho te oh tuhanu apna naam nahi dassega balki kehega ki main Catholic haan. So it's a very Catholic stronghold in this place. Othe Catholic de jehde na mazboot jada ne mazboot ganda ne othe. So that is how the country is, and it is a stronghold in that sense. Aur isi tarah oh mulk jada hai oh pure jada hai oh मजबूत गांठ ओदे उत्ते जड़ी है और लगी हुई है मजबूत गंडा ने उस मुल्क दे उत्ते. हालेलुया. सो वी आर गोइंग टू लिसन टू 2 कोरिंथियंस चैप्टर 3 2 वर्सेस 5 एंड दिस इज गोइंग टू बी द फाउंडेशनल वर्सेस फॉर दिस स्टडी. असी हुण जड़ा है ओ खुदा दे वचन दे विचो 2 कोरिंथियों ओदा 10 ते 3 तो 5 आयते सुनांगे और ओ जड़ा है बहुत ही जरूरी आ जिदा बुनियाद है ए इदे ते तुहाडी बुनियाद जड़ी है ना ओ बणदी आ. दूजा कुरंथियां ओदा 10 अध्याय ओदी 3 4 अते 5 आयत. असी भावे शरीर दे विच चलदे हां पर शरीर दे अनुसार युद्ध नहीं करदे. इस लई जो साडे युद्ध दे शास्त्र शरीरक नहीं सगो परमेश्वर दे पाणे किल्लियां दे ता देण लई डाढे तगड़े हन. सो असी वहमां नूं अते हर एक उच्ची गल नूं जिहड़ी परमेश्वर दे ज्ञान दे विरुद्ध सिर चुकदी है ता दिंदे हां अते हर एक ख्याल नूं बंधन विच लियांदे हां पई ओह मसीह दा आज्ञाकार होवे. आमेन. सो लेट मी जस्ट रीड इट इन इंग्लिश. देयर वोंट बी ट्रांसलेशन. इट सेज For though we live in the world, we do not wage war as the world does. The weapons we fight with are not the weapons of the world. On the contrary, they have driven power, they have divine power and driven power as well to demolish strongholds, mazboot gad. We demolish arguments and every pretension that sets itself up against the knowledge of God, and we take captive every thought to make it obedient to Christ. In these verses, we see that this is a battle. Asi is asi ayat de vich dekhne aa ke itthe saadi jehdi aa na idhar ik jang aa, and we have to be in the gap to fight. Aur sanu jehda oh darmiyani banna aa aur sanu eh jang ladni aa. And through the revelation and through the help of the Holy Spirit, we will be able to fight. Asi jehde mukashfaat sanu milde aa, jehde mukashfe sanu milde aa, ओदे नाल और असी प्रभु दी मदद दे नाल ए सानू ए जंग लड़ने दी जड़ा ना ओ सानू मदद मिलदी आ, सहायता मिलदी. बिकॉज दिस बैटल इज नॉट ऑफ द फ्लैश. क्योंकि ए जड़ी जंग आ ओ जिस्मानी जंग नहीं आ. बिकॉज इफ इट वाज द बैटल ऑफ द फ्लैश, वी वुड हैव बीन यूजिंग फ्लैशली वेपन्स. क्योंकि अगर ए जिस्मानी जंग हुंदी, ए सारी बदन दी लड़ाई हुंदी, फिर असी हथियार इस्तेमाल करदे, जिस्मानी हथियार असी इस्तेमाल करदे. बट वर्स 4 सेज दैट द वेपन्स दैट वी फाइट विद आर नॉट वर्ल्डली और कार्नल इन नेचर. क्योंकि ये कलाम दे विच लिखे है, प्रभु दे वचन दे विच लिखे है, वर्स आयत 4 दे विच के जिहड़े असी ये हथियार इस्तेमाल करने आ ओ जिस्मानी नहीं ने, ओ ओ
ਹਥਿਆਰ ਜਿਹੜੇ ਨੇ ਉਹ ਇਦਾਂ ਦੇ ਨਹੀਂ ਕਿ ਅਸੀਂ ਉਹਨਾਂ ਨੂੰ ਚੁੱਕ ਕੇ ਇਸਤੇਮਾਲ ਕਰ ਸਕੀਏ ਸੋ ਮੈਨੀ ਥਿੰਗਸ ਇਫ ਯੂ ਟਰਾਈ ਟੂ ਮੇਕ ਪੀਪਲ ਅੰਡਰਸਟੈਂਡ ਐਂਡ ਟਰਾਈ ਟੂ ਵਿਨ ਦੈਮ ਓਵਰ ਯੂ ਵਿਲ ਨੋਟ ਬੀ ਏਬਲ ਟੂ ਸਕਸੀਡ ਬਿਕੋਜ਼ ਦ ਬੈਟਲ ਇਜ਼ ਨੋਟ ਆਫ ਦ ਫਲੈਸ਼ ਬਥੇਰੀਆਂ ਐਸੀ ਬਥੇਰੀ ਐਸੀਆਂ ਐਸੀ ਚੀਜ਼ਾਂ ਨੇ ਜਿਹੜੀਆਂ ਤੁਸੀਂ ਚਾਹੋਗੇ ਕਿ ਤੁਸੀਂ ਉਹਨਾਂ ਨੂੰ ਹਾਸਿਲ ਕਰ ਸਕੋ ਲੇਕਿਨ ਤੁਸੀਂ ਉਹਨਾਂ ਨੂੰ ਨਹੀਂ ਹਾਸਿਲ ਕਰ ਸਕੋਗੇ ਤੁਸੀਂ ਉਹਨਾਂ ਨੂੰ ਜਿੱਤ ਨਹੀਂ ਸਕੋਗੇ ਕਿਉਂਕਿ ਇਹ ਜਿਹੜੀ ਲੜਾਈ ਆ ਉਹ ਜਿਸਮਾਨੀ ਲੜਾਈ ਨਹੀਂ ਆ ਬਿਕੋਜ਼ ਵੀ ਵਿਲ ਦ ਬਾਈਬਲ ਸੇਜ਼ ਵੀ ਵਿਲ ਡਿਮੋਲਿਸ਼ ਆਲ ਦੀ ਆਰਗੂਮੈਂਟਸ ਦੈਟ ਆਰ ਅਗੇਂਸਟ ਦ ਵਰਡ ਆਫ ਗੋਡ ਐਂਡ ਗੋਡਸ ਪਲੈਨਸ ਅਸੀਂ ਹਰ ਇੱਕ ਉਸ ਚੀਜ਼ ਨੂੰ ਨਿਸਤੋ ਨਾਬੂਦ ਕਰਾਂਗੇ ਅਸੀਂ ਹਰ ਚੀਜ਼ ਨੂੰ ਚੀਜ਼ ਦਾ ਖਾਤਮਾ ਕਰਾਂਗੇ ਜਿਹੜੀ ਕਿ ਪ੍ਰਭੂ ਦੇ ਵਚਨ ਦੇ ਖਿਲਾਫ ਐਂਡ ਵੀ ਟੇਕ ਐਵਰੀ ਥੋਟ ਕੈਪਟਿਵ ਟੂ ਮੇਕ ਇਟ ਓਬੀਡੀਅੰਟ ਟੂ ਦ ਲੋਜ਼ ਆਫ ਕ੍ਰਾਈਸਟ ਐਂਡ ਦ ਵਰਡ ਆਫ ਗੋਡ ਅਸੀਂ ਹਰ ਇੱਕ ਸੋਚ ਨੂੰ ਅਰਿਹਾਸਿਕ ਸੋਚ ਦੇ ਉੱਤੇ ਕਬਜ਼ਾ ਕਰਾਂਗੇ ਜਿਹੜੇ ਕਿ ਪ੍ਰਭੂ ਯਿਸੂ ਦੇ ਨਾਮ ਨੂੰ ਜਲਾਲ ਦੇਣੇ ਦੇ ਲਈ ਹੋਏ ਸੋ ਦ ਫਸਟ ਥਿੰਗ ਇਜ਼ ਗੋਇੰਗ ਟੂ ਬੀ ਦੈਟ ਵੀ ਆਰ ਗੋਇੰਗ ਟੂ ਬਾਈਂਡ ਪਹਿਲੀ ਜਿਹੜੀ ਚੀਜ਼ ਹੈ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਬੰਨਾਂਗੇ ਦ ਰੋਂਗ ਥੋਟਸ ਦ ਰੋਂਗ ਮੋਟਿਵਸ ਦ ਰੋਂਗ ਥਿੰਕਿੰਗ ਦ ਰੋਂਗ ਟੀਚਿੰਗਸ ਸਾਰੀ ਜਿਹੜੀ ਗਲਤ ਸੋਚਾਂ ਨੇ ਜਿਹੜੇ ਸਾਰੇ ਗਲਤ ਕੰਮ ਨੇ ਜਿਹੜੇ ਸਾਰੇ ਗਲਤ ਖਿਆਲ ਨੇ ਜਿਹੜੇ ਸਾਰੇ ਗਲਤ ਸਿੱਖਿਆ ਨੇ ਉਹਨਾਂ ਨੂੰ ਸੋ ਇਨ ਪ੍ਰੇਅਰ ਵੀ ਵਿਲ ਪੁੱਲ ਡਾਊਨ ਦੈਟ ਲਾਈ ਓਪੀਨੀਅਨ ਥਿੰਕਿੰਗ ਐਂਡ ਦ ਸਟਰੋਂਗ ਹੋਲਡਸ ਅਸੀਂ ਸਾਰੇ ਦੁਆ ਦੇ ਵਿੱਚ ਅਸੀਂ ਸਾਰੇ ਜਿਹੜੇ ਮਜ਼ਬੂਤ ਗੰਢਾਂ ਨੇ ਉਹਨਾਂ ਨੂੰ ਤੋੜਾਂਗੇ ਉਹਨਾਂ ਨੂੰ ਟਾਵਾਂਗੇ ਐਂਡ ਦੈਨ ਵੀ ਵਿਲ ਲੂਜ਼ਨ ਪੀਪਲ ਫਰੋਮ ਇਟ ਔਰ ਫਿਰ ਅਸੀਂ ਲੋਕਾਂ ਨੂੰ ਛੁਟਕਾਰਾ ਦੇਵਾਂਗੇ ਉਹਨਾਂ ਨੂੰ ਆਜ਼ਾਦ ਕਰਾਂਗੇ ਉਹਨਾਂ ਨੂੰ ਰਿਹਾਈ ਦੇਵਾਂਗੇ ਐਂਡ ਦੈਨ ਵੀ ਰਿਪਲੇਸ ਦੈਟ ਵਿਦ ਦ ਟਰੂਥ ਆਫ ਗੋਡ ਔਰ ਫਿਰ ਅਸੀਂ ਉਹਨਾਂ ਦੀਆਂ ਇਹਨਾਂ ਸੋਚਾਂ ਨੂੰ ਜਿਹੜਾ ਉਹ ਪ੍ਰਭੂ ਦੀ ਸੱਚਾਈ ਦੇ ਨਾਲ ਖੁਦਾ ਦੀ ਸੱਚਾਈ ਦੇ ਨਾਲ ਉਹਨਾਂ ਨੂੰ ਬਦਲਾਂਗੇ ਐਂਡ ਦਿਸ ਡਜ਼ ਨੋਟ ਸੀਮ ਟੂ ਬੀ ਜਸਟ ਅ ਨੋਰਮਲ ਥਿੰਗ ਦਿਸ ਇਜ਼ ਸੀਮਸ ਟੂ ਬੀ ਅ ਲਿਟਲ ਬਿਟ ਮੋਰ ਐਗਰੈਸਿਵ ਔਰ ਇਹ ਨਹੀਂ ਹੈ ਕਿ ਇਹ ਕੋਈ ਆਮ ਚੀਜ਼ ਨਹੀਂ ਹੈ ਇਹਦੇ ਲਈ ਸਾਨੂੰ ਜਿਹੜਾ ਨਾ ਉਹ ਪੂਰੇ ਜ਼ੋਰ ਦੇ ਨਾਲ ਪੂਰੇ ਆਪਣੇ ਗੁੱਸੇ ਦੇ ਨਾਲ ਇਸ ਚੀਜ਼ ਨੂੰ ਕਰਨਾ ਬਿਕੋਜ਼ ਵੈਨ ਯੂ ਗੋ ਇਨ ਟੂ ਬੈਟਲ ਯੂ ਡੋਂਟ ਗੋ ਵਿਦ ਅ ਲਿਊਕੋਮ ਐਟੀਟਿਊਡ ਨਾ ਗਰਮ ਨਾ ਠੰਡਾ ਅਸੀਂ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਜਾਂਦੇ ਹਾਂ ਅਸੀਂ ਠੰਡੇ ਜਾਂ ਗਰਮ ਹੋ ਕੇ ਨਹੀਂ ਜਾਂਦੇ ਅਸੀਂ ਬਿਲਕੁਲ ਜੋਸ਼ ਦੇ ਨਾਲ ਜਾਂਦੇ ਹਾਂ ਆਮੇਨ ਐਂਡ ਸੋ ਵੈਨ ਯੂ ਆਰ ਐਂਟਰਿੰਗ ਇਨ ਟੂ ਸਪਿਰਚੁਅਲ ਵੋਫੇਅਰ ਦੇਰ ਹੈਜ਼ ਟੂ ਬੀ ਸੀਰੀਅਸਨੈਸ ਟੂ ਬੀ ਏਬਲ ਟੂ ਡੂ ਵੋਟ ਯੂ ਆਰ ਸੈੱਟ ਟੂ ਡੂ ਤੁਸੀਂ ਜਦੋਂ ਰੂਹਾਨੀ ਜਿਹੜੀ ਸਾਡੀ ਜੰਗ ਹੈ ਆਤਮਿਕ ਜਿਹੜੀ ਲੜਾਈ ਹੈ ਜਦੋਂ ਉਹ ਲੜਨੇ ਵਾਸਤੇ ਜਾਣਾ ਅਤੇ ਅਸੀਂ ਪੂਰੇ ਖਿਆਲ ਦੇ ਨਾਲ ਅਤੇ ਪੂਰੇ ਧਿਆਨ ਦੇ ਨਾਲ ਅਤੇ ਪੂਰੇ ਜੋਸ਼ ਦੇ ਨਾਲ ਜਾਣਾ ਹੈ ਹਾਲੇਲੂਯਾ ਹਾਲੇਲੂਯਾ ਦੇਰ ਇਜ਼ ਅ ਵਾਰ ਗੋਇੰਗ ਔਨ ਅ ਸਪਿਰਚੁਅਲ ਵਾਰਫੇਅਰ ਇਨ ਦ ਹੈਵਨਲੀਜ਼ ਔਰ ਉੱਤੇ ਅਸਮਾਨਾਂ ਦੇ ਵਿੱਚ ਜਿਹੜਾ ਨਾ ਉੱਥੇ ਵੀ ਇੱਕ ਆਤਮਿਕ ਲੜਾਈ ਜਿਹੜੀ ਹੈ ਨਾ ਉਹ ਹੁੰਦੀ ਰਹਿੰਦੀ ਆ And in the deliverances topics, we have covered that the headquarters of the enemy are in the higher places. Aur jo chutkare de jehdi assi sikhya tuhanu ditti si ode vich assi eh sikhaya si tuhanu ke dushman jehda hai oh jithe ode oda kar reha jo dushman jitho eh ladai nu ladda hai eh ladai de utte jehda dhyan rakhda hai ਉਹ ਅਸਮਾਨਾਂ ਦੇ ਅਸਮਾਨ ਦੇ ਵਿੱਚ ਇਫ ਯੂ ਰਿਮੈਂਬਰ ਵੀ ਡਿਸਕਸ ਅਬਾਊਟ ਦੈਟ ਐਂਡ ਇਟ ਇਜ਼ ਦ ਸੈਕਿੰਡ ਹੈਵਨ ਔਰ ਇਹ ਅਸੀਂ ਜਦੋਂ ਇਹਦੇ ਬਾਰੇ ਤੁਹਾਡੇ ਨਾਲ ਗੱਲ ਕੀਤੀ ਸੀ ਇਹ ਅਸੀਂ ਕਿਹਾ ਸੀ ਕਿ ਇਹ ਦੂਜਾ ਜਿਹੜਾ ਅਸਮਾਨ ਹੈ ਉੱਥੇ ਆ ਸੋ ਐਵਰੀਥਿੰਗ ਦੈਟ ਵੀ ਐਕਸਪੀਰੀਅੰਸ ਐਂਡ ਵੀ ਸੀ ਦੈਟ ਇਜ਼ ਹੈਪਨਿੰਗ ਇਨ ਦ ਨੈਚੁਰਲ ਰੈਲਮ ਦੁਨੀਆ ਇਜ਼ ਆਲਰੇਡੀ ਇਜ਼ ਹੈਪਨਿੰਗ ਇਨ ਦ ਸਪਿਰਚੁਅਲ ਰੈਲਮ ਦਿਸ ਇਜ਼ ਜਸਟ ਅ ਰਿਫਲੈਕਸ਼ਨ ਅਸੀਂ ਜੋ ਕੁਛ ਦੇਖਦੇ ਹਾਂ ਇਸ ਦੁਨੀਆ 'ਤੇ ਹੋ ਰਿਹਾ ਇਹੋ ਹੀ ਜੋ ਕੁਛ ਹੈ ਉਹ ਸਾਰਾ ਕੁਛ ਜਿਹੜਾ ਉਹ ਅਸਮਾਨਾਂ 'ਤੇ ਵੀ ਹੁੰਦਾ ਔਰ ਇਹ ਉਹ ਉਹਦਾ ਹੀ ਜਿਹੜਾ ਉਹ ਅਸਰ ਜਿਹੜਾ ਇਹ ਸਾਨੂੰ ਦਿਖਦਾ ਹੈ ਮਾਈ ਪਾਸਟਰ ਇਨ ਗੋਆ ਇਜ਼ ਟੂ ਸੇ ਵਟ ਐਵਰ ਇਜ਼ ਥਰੂ ਇਨ ਦ ਨੈਚੁਰਲ ਇਜ਼ ਥਰੂ ਇਨ ਦ ਸਪਿਰਿਚੁਅਲ ਮੇਰੇ ਇੱਕ ਪਾਸਟਰ ਸਨ ਗੋਆ ਦੇ ਵਿੱਚ ਉਹ ਕਹਿੰਦੇ ਸਨ ਜੋ ਕੁਛ ਕੁਦਰਤੀ ਉਹਦੇ ਵਿੱਚ ਜੋ ਕੁਛ ਸੱਚਾ ਹੈ ਉਹੋ ਹੀ ਜਿਹੜਾ ਉਹ ਦੁਨਿਆਵੀ ਉਹਦੇ ਵਿੱਚ ਵੀ ਜਿਹੜਾ ਸਭ ਕੁਛ ਉਦਾਂ ਹੀ ਸੱਚ ਹੈ ਸੋ ਵੈਨ ਵੀ ਸੀ ਸਮਥਿੰਗ ਇਜ਼ ਨੋਟ ਰਾਈਟ ਵੀ ਨੋ ਦੈਟ ਦੇਰ ਇਜ਼ ਅ ਰੂਟ ਬਿਹਾਈਂਡ ਇਟ ਐਂਡ ਦੇਰ ਇਜ਼ ਸਮਥਿੰਗ ਐਲਸ ਅ ਫੋਰਸ ਵਰਕਿੰਗ ਟੂ ਮੇਕ ਦੈਟ ਹੈਪਨ ਜਦੋਂ ਅਸੀਂ ਦੇਖਦੇ ਹਾਂ ਕਿ ਕੁਛ ਜਿਹੜਾ ਉਹ ਗਲਤ ਹੋ ਰਿਹਾ ਜੋ ਕੁਛ ਸਹੀ ਨਹੀਂ ਹੋ ਰਿਹਾ ਅਤੇ ਫਿਰ ਅਸੀਂ ਇਹ ਸਮਝ ਸਕਦੇ ਹਾਂ ਕਿ ਇਹਦੇ ਕੁਛ ਹੈ ਜਿਹੜਾ ਕਿ ਇਹ ਇੱਦਾਂ ਕਰਵਾ ਰਿਹਾ ਜਾਂ ਇੱਦਾਂ ਇੱਦਾਂ ਹੋ ਰਿਹਾ ਕੋਈ ਇਹਦੇ ਪਿੱਛੇ ਹੈ ਜੋ ਇਸ ਚੀਜ਼ ਨੂੰ ਕਰਵਾ ਰਿਹਾ
and that is where we will come into operation aur ethe hi jada hai fir assi jada hai oh hoshiyar hona hai chalak hona hai aur assi fir jada hai apna kaam shuru karna hai and that is what it says in Matthew 18 verse 18 we are called to bind and to loose whatever we bind on earth shall be loosed so whatever we bind in heaven shall be loosed in binded in heaven and whatever we loose in heaven shall be loosed on earth so we are called to bind and loose and we have the authority that god has given us ehoi jada oh assi karan de layi bulaye gaye ki assi jo kuch banange oh banya jayega jo kuch kholange oh khol ditta jayega aur ehoi matti 18 odi 18 de vich likhya gaya hai ki tusi sadde gaye ho ki tusi jo kuch kholo oh khol ditta jayega aur tusi jo kuch banoge ਉਹ ਬੰਨ ਦਿੱਤਾ ਜਾਏਗਾ ਅਸੀਂ ਐਸੇ ਜੋ ਕੁਛ ਅਸੀਂ ਇਸ ਜ਼ਮੀਨ 'ਤੇ ਬੰਨਾਂਗੇ ਉਹ ਅਸਮਾਨ 'ਤੇ ਬੰਨ ਦਿੱਤਾ ਜਾਏਗਾ ਔਰ ਜੋ ਕੁਛ ਅਸੀਂ ਇਸ ਜ਼ਮੀਨ ਦੇ ਉੱਤੇ ਖੋਲਾਂਗੇ ਉਹ ਅਸਮਾਨਾਂ ਦੇ ਵਿੱਚ ਖੋਲ ਦਿੱਤਾ ਜਾਏਗਾ ਐਂਡ ਅਗੇਨ ਮੈਥਿਊ 18 ਵਰਸ 19 ਟਾਕਸ ਅਬਾਊਟ ਦ ਪਾਵਰ ਆਫ ਐਗਰੀਮੈਂਟ ਪ੍ਰੇਅਰ ਵੈਨ ਟੂ ਔਰ ਥਰੀ ਐਗਰੀ ਇਨ ਸਮ ਔਨ ਐਨ ਇਸ਼ੂ ਬਾਈਬਲ ਸੇਜ਼ ਇਟ ਸ਼ਾਲ ਬੀ ਡਨ ਸੋ ਵੀ ਮਸਟ ਅੰਡਰਸਟੈਂਡ ਦ ਪਾਵਰ ਐਂਡ ਰੀਅਲਾਈਜ਼ ਹਾਊ ਮਚ ਗੋਡ ਹੈਜ਼ ਗਿਵਨ ਅਸ ਟੂ ਡਿਸਟਰੋਏ ਦ ਸਟਰੋਂਗਹੋਲਡਸ ਆਫ ਦ ਐਨੀਮੀ ਮੱਤੀ ਦੀ ਅੰਜੀਲ ਉਹਦੇ 18 ਬਾਪ ਉਹਦੀ 19 ਸਾਇਦ ਦੇ ਵਿੱਚ ਲਿਖਿਆ ਹੈ ਕਿ ਤੁਸੀਂ ਜਦੋਂ ਇੱਕ ਹੋ ਕੇ ਤੁਸੀਂ ਜਿਹੜੇ ਜਿੰਨੇ ਹੋ ਉਹ ਇੱਕ ਹੋ ਕੇ ਇਤਫਾਕ ਦੇ ਵਿੱਚ ਜੋ ਕੋਈ ਵੀ ਦੁਆ ਮੰਗੋਗੇ ਉਹ ਤੁਹਾਡੇ ਵਾਸਤੇ ਜਿਹੜਾ ਨਾ ਉਹ ਪੂਰੀ ਹੋਏਗੀ ਔਰ ਜੋ ਕੁਛ ਤੁਸੀਂ ਇਸ ਇੱਕ ਹੋ ਕੇ ਇਹਦੇ ਵਿੱਚ ਜਿਹੜਾ ਤੁਸੀਂ ਇਤਫਾਕ ਦੇ ਨਾਲ ਇੱਕ ਹੋ ਕੇ ਤੁਸੀਂ ਜੋ ਕੁਛ ਵੀ ਦੁਆ ਕੀਤੀ ਕਰੋਗੇ ਉਹ ਜਿਹੜੀ ਉਹ ਅਸਮਾਨਾਂ ਦੇ ਵਿੱਚ ਤੁਹਾਡੀ ਦੁਆ ਜਿਹੜੀ ਉਹ ਪੂਰੀ ਕੀਤੀ ਜਾਏਗੀ ਬਾਈਬਲ ਸੇਜ਼ ਦੈਟ ਦ ਹੋਲ ਅਰਥ ਇਜ਼ ਫੁੱਲ ਆਫ ਗੋਡਸ ਗਲੋਰੀ ਬਟ ਡੂ ਵੀ ਸੀ ਦੈਟ ਸਮਟਾਈਮਸ ਨੋ ਬਾਈਬਲ ਜਿੱਦਾਂ ਖੁਦਾ ਦਾ ਜਿਹੜਾ ਵਚਨ ਹੈ ਉਹ ਕਹਿੰਦਾ ਕਿ ਜਿਹੜੀ ਸਾਰੀ ਜਿਹੜੀ ਜ਼ਮੀਨ ਆ ਸਾਰੀ ਜਿਹੜੀ ਦੁਨੀਆ ਹੈ ਉਹ ਪ੍ਰਭੂ ਦੇ ਜਲਾਲ ਦੇ ਨਾਲ ਭਰੀ ਹੋਈ ਆ ਕੀ ਕਦੀ ਅਸੀਂ ਉਹ ਜਲਾਲ ਦੇਖਿਆ ਨਹੀਂ Abraham was called to be the father of the nations but when it was told to him it didn't look like Abraham jada onu sadya gaya si ke oh jada na oh koma da khuda hoega lekin jadon onu sadya gaya ki oh edda lagda si Gideon was called to lead Israel but it didn't really sink into him that he was the leader ਗਿਦੀਅਨ ਨੂੰ ਜਦੋਂ ਬੁਲਾਇਆ ਗਿਆ ਕਿ ਉਹ ਇਜ਼ਰਾਈਲ ਦੀ ਜਿਹੜਾ ਉਹ ਸਰਬਰਾਹੀ ਕਰੇ ਪਰ ਉਹ ਇਦਾਂ ਤੇ ਨਹੀਂ ਸੀ ਲੱਗਦਾ Even Moses when he was called he gave so many excuses and he didn't wanted to take that leadership role ਜਦੋਂ ਮੂਸਾ ਨੂੰ ਸਦਿਆ ਗਿਆ ਕਿ ਤੈਨੂੰ ਸਰਬਰਾਹ ਬਣਾਇਆ ਜਾਏਗਾ ਕਿ ਤੂੰ ਮਿਸਰੀਆਂ ਨੂੰ ਮਿਸਰ ਤੋਂ ਜਿਹੜਾ ਇਜ਼ਰਾਈਲੀਆਂ ਨੂੰ ਛੁੜਾ ਉਹ ਉਹਦਾ ਤੇ ਦਿਲ ਹੀ ਨਹੀਂ ਸੀ ਕਿ ਉਹ ਇਦਾਂ ਕਰੇ But when God's word was spoken to encourage them, that changed the situations. ਪਰ ਜਦੋਂ ਪ੍ਰਭੂ ਯਿਸੂ ਦਾ ਵਚਨ ਜਿਹੜਾ ਜਦੋਂ ਪ੍ਰਭੂ ਦਾ ਵਚਨ ਜਿਹੜਾ ਉਹ ਜਦੋਂ ਬੋਲਿਆ ਗਿਆ ਤੇ ਉੱਥੇ ਜਿਹੜਾ ਨਾ ਉਹਨਾਂ ਦੇ ਹਾਲਾਤ ਤੇ ਉਹਨਾਂ ਦੇ ਦਿਲ ਬਦਲੇ So when we pray, we should be using the word of God and prophesy when it is necessary to prophesy and decree and declare that situations will change in Jesus' name. ਜਦੋਂ ਅਸੀਂ ਦੁਆ ਕਰੀਏ ਤਾਂ ਉਦੋਂ ਅਸੀਂ ਜਿਹੜਾ ਨਾ ਪ੍ਰਭੂ ਦੇ ਵਚਨ ਨੂੰ ਜਿਹੜਾ ਨਾ ਇਸਤੇਮਾਲ ਕਰੀਏ ਤੇ ਪ੍ਰਭੂ ਦੇ ਵਚਨ ਨੂੰ ਬੋਲੀਏ ਤਾਂ ਕਿ ਉੱਥੇ ਜਿਹੜਾ ਨਾ ਪ੍ਰਭੂ ਦਾ ਵਚਨ ਜਿਹੜਾ ਨਾ ਉਹ ਅੱਗੇ ਹੋ ਕੇ ਕੰਮ ਕਰੇ ਵਧੇ ਔਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਉੱਤੇ ਅਸੀਂ ਜਿਹੜਾ ਨਾ ਆਪਣੇ ਆਤਮਿਕ ਜਿਹੜੇ ਅਲਫਾਜ਼ ਨੇ ਉਹ ਬੋਲੀਏ ਨਬੂਤ ਕਰੀਏ ਅਸੀਂ ਜਿਹੜਾ ਨਾ ਉਹ ਔਰ ਉਹਦੇ ਨਾਲ ਜਿਹੜਾ ਨਾ ਜ਼ਿੰਦਗੀਆਂ ਜਿਹੜੀਆਂ ਨੇ ਬਦਲਣ The spiritual realm is making us believe and influencing us to believe in many things. ਸਾਡਾ ਜਿਹੜਾ ਰੂਹਾਨੀ ਜਿਹੜੇ ਰੂਹਾਨੀਅਤ ਹੈ ਜਿਹੜੀ ਸਾਡੀ ਜਿਹੜਾ ਪ੍ਰਭੂ ਦਾ ਪਾਕ ਰੂਹ ਹੈ ਪਵਿੱਤਰ ਆਤਮਾ ਜਿਹੜਾ ਉਹ ਸਾਨੂੰ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਨਾ ਵਿਸ਼ਵਾਸ ਰੱਖਣ ਦੀ ਤਾਕਤ ਦਿੰਦਾ ਹੈ At the same time the enemy the realm of the enemy is also working hard to make us believe in what he has plans for ਤੇ ਜਿਹੜੇ ਦੁਸ਼ਮਣ ਦੀਆਂ ਜਿਹੜੀਆਂ ਰੂਹਾਂ ਨੇ ਜਿਹੜੀਆਂ ਦੁਸ਼ਮਣ ਦੇ ਜਿਹੜੀਆਂ ਰੂਹਾਂ ਨੇ ਉਹ ਵੀ ਆਪਣਾ ਕੰਮ ਕਰਦੀਆਂ ਨੇ ਕਿ ਸਾਡੇ ਖਿਲਾਫ ਉਹ ਕਿਵੇਂ ਜਿਹੜਾ ਤੇ ਸਾਨੂੰ ਤਬਾਹ ਕਰਨ ਬਰਬਾਦ ਕਰਨ ਦੈਨ ਵੀ ਹੈਵ ਬਿਗ ਗਰੁੱਪਸ ਐਂਡ ਬਿਗ ਸੋਸਾਇਟੀਜ਼ ਬਿਲੀਵਿੰਗ ਇਨ ਥਿੰਗਸ ਲਾਈਕ ਦੀ ਐਵੋਲੂਸ਼ਨ ਫਿਰ ਅਸੀਂ ਜਿਹੜਾ ਉਹ ਬਹੁਤ ਹੀ ਵੱਡੇ ਜਿਹੜੇ ਇੱਕ ਕੌਮ ਹੈ ਬਹੁਤ ਜਿਹੜੇ ਜ਼ਿਆਦਾ ਲੋਕ ਨੇ ਉਹ ਇਹਦੇ 'ਤੇ ਵੀ ਇਹਦੇ 'ਤੇ ਵੀ ਵਿਸ਼ਵਾਸ ਰੱਖਦੇ ਨੇ ਕਿ ਚੀਜ਼ਾਂ ਕਿੰਜ ਬਦਲਦੀਆਂ ਨੇ They believe it is okay for euthanasia when people who do not have a quality to life, they are sick or older people, they think they can be killed by a vaccine or a pill or something like that. So it becomes normal because the devil is trying to pollute God's plans and God's ideas and God's order.
ਉਹ ਜਿਹੜੇ ਲੋਕ ਨੇ ਬਥੇਰੇ ਜਿਹੜੇ ਲੋਕ ਨੇ ਕਹਿੰਦੇ ਨੇ ਜਿਹੜੇ ਲੋਕ ਬਿਮਾਰ ਨੇ ਬੁੱਢੇ ਨੇ ਅਗਰ ਉਹਨਾਂ ਨੂੰ ਦਵਾਈ ਦੇ ਕੇ ਉਹਨਾਂ ਨੂੰ ਇੰਜੈਕਸ਼ਨ ਲਗਾ ਕੇ ਉਹਨਾਂ ਨੂੰ ਟੀਕੇ ਲਾ ਕੇ ਉਹਨਾਂ ਨੂੰ ਅਗਰ ਮਾਰ ਦਿੱਤਾ ਜਾਏ ਇਹਦੇ ਵਿੱਚ ਕੋਈ ਬੁਰਾ ਨਹੀਂ ਆ ਪਰ ਉਹ ਨਹੀਂ ਜਾਣਦੇ ਕਿ ਖੁਦਾ ਦਾ ਜਿਹੜਾ ਹਰ ਕਿਸੇ ਦੇ ਲਈ ਖੁਦਾ ਦਾ ਪ੍ਰਭੂ ਦਾ ਕੋਈ ਮਕਸਦ ਆ ਸੋ ਪੀਪਲ ਸਟਾਰਟ ਜਸਟ ਬਿਲੀਵਿੰਗ ਦੈਟ ਦਿਸ ਇਜ਼ ਨੋਰਮਲ ਲੋਕ ਜਿਹੜਾ ਇਸ ਚੀਜ਼ 'ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਨੇ ਕਿ ਇਹ ਇੱਦਾਂ ਹੀ ਆ ਇਹ ਕੋਈ ਇੰਨਾ ਜ਼ਰੂਰੀ ਨਹੀਂ ਹੈ ਨੋਰਮਲ ਆ ਐਂਡ ਵੀ ਹੈਵ ਅ ਬਿਗ ਜੋਬ ਟੂ ਡੂ ਐਜ਼ ਕ੍ਰਿਸਚਨ ਲੀਡਰਸ ਪਰ ਅਸੀਂ ਜਿਹੜੇ ਮਸੀਹੀ ਸਰਬਰਾਹ ਵਾਂ ਮਸੀਹਤ ਦੇ ਵਿੱਚ ਜਿਹੜੇ ਅਸੀਂ ਸਰਬਰਾਹ ਵਾਂ ਸਾਡੇ ਸਾਨੂੰ ਬਹੁਤ ਵੱਡੇ ਕੰਮ ਕਰਨੇ ਨੇ ਦੇਰ ਇਜ਼ ਪਾਵਰ ਇਨ ਯੂਨਿਟੀ ਐਂਡ ਇਨ ਐਗਰੀਮੈਂਟ ਏਕੇ ਦੇ ਵਿੱਚ ਏਕਤੇ ਦੇ ਵਿੱਚ ਇਤਫਾਕ ਦੇ ਵਿੱਚ ਜਿਹੜਾ ਨਾ ਉਹਦੇ ਵਿੱਚ ਜਿਹੜਾ ਨਾ ਤਾਕਤ ਹੈ ਐਂਡ ਵੀ ਸੀ ਇਨ ਜੈਨੇਸਿਸ ਚੈਪਟਰ 11 verse 6 we are going to hear it and then I will share few things utpatti kitab oda 11th chapter odi 6th ayat de vich likhya hai jehovah ne aakhya ke vekho eh log ik han unna sabna di boli ik hai ate oh eh karan lagge han jo kujh unna de karan di bhavni hovegi hun unna agge nahi atkega amen So we see here that these people who were building the Tower of Babel, they were of one mind, they had one language, and they had amazing unity. Asi eh dekhne hai ke jehde Babel da jehda chubara jinu burj kehnde hai banan lage san jadon unhanne inu bulana shuru kita te oh ikdam ikatthe san unhan de vich bahut zyada ittefaq si and that same principle is true in the spiritual aur eho hi jehda asi edan hi karna hai ਜਦੋਂ ਅਸੀਂ ਰੂਹਾਨੀ ਤੌਰ ਦੇ ਉੱਤੇ ਕੋਈ ਕੰਮ ਕਰਨੇ ਆ ਤੇ ਸਾਨੂੰ ਇਦਾਂ ਦਾ ਹੀ ਇਤਫਾਕ ਰੱਖਣਾ ਐਂਡ ਵੈਨ ਵੀ ਬਿਕਮ ਵਨ ਇਨ ਦ ਸਪਿਰਿਟ ਵਨ ਇਨ ਆਵਰ ਮਾਈਂਡ ਐਂਡ ਆਫ ਕੋਰਸ ਨਾਟ ਥਿੰਕਿੰਗ ਵੀ ਕੈਨ ਥਿੰਕ ਡਿਫਰੈਂਟਲੀ ਬਟ ਵੈਨ ਵੀ ਬਿਕਮ ਵਨ ਇਨ ਦੈਟ ਪਰਪਸ ਐਂਡ ਵੀ ਹੈਵ ਦੈਟ ਵਨ ਸਪਿਰਿਚੁਅਲ ਲੈਂਗੁਏਜ ਸਿੰਬੋਲਿਕਲੀ ਵੀ ਸ਼ਾਲ ਡੂ ਗ੍ਰੇਟਰ ਡੈਮੇਜ ਟੂ ਦ ਕਿੰਗਡਮ ਆਫ ਡਾਰਕਨੈਸ ਜਦੋਂ ਅਸੀਂ ਆਪਣੇ ਖਿਆਲ ਜਿਹੜੇ ਨੇ ਉਹ ਸਾਡੇ ਅਲੱਗ ਅਲੱਗ ਹੋ ਸਕਦੇ ਨੇ ਲੇਕਿਨ ਜਦੋਂ ਰੂਹ ਦੇ ਵਿੱਚ ਅਸੀਂ ਇੱਕ ਹੋ ਕੇ ਜਦੋਂ ਅਸੀਂ ਇੱਕ ਰੂਹਾਨੀ ਜਿਹੜੀ ਸਾਡੀ ਜ਼ੁਬਾਨ ਹੈ ਉਹਦੇ ਵਿੱਚ ਅਸੀਂ ਇੱਕ ਹੋ ਕੇ ਅਤੇ ਆਪਣੇ ਦਿਮਾਗ ਦੇ ਨਾਲ ਅਸੀਂ ਇੱਕ ਹੋ ਕੇ ਜਦੋਂ ਅਸੀਂ ਦੁਸ਼ਮਣ ਦੀ ਜਿਹੜੀਆਂ ਨੇ ਕਾਲੀ ਜਿਹੜੀ ਤਾਕਤਾਂ ਨੇ ਜਿਹੜੀਆਂ ਦੁਸ਼ਮਣ ਦੇ ਕਾਲੇ ਹਨੇਰੇ ਦੀਆਂ ਤਾਕਤਾਂ ਨੇ ਉਹਨਾਂ ਦੇ ਖਿਲਾਫ ਆਵਾਂਗੇ ਅਤੇ ਅਸੀਂ ਉਹਨਾਂ ਨੂੰ ਬੜਾ ਹੀ ਜ਼ਿਆਦਾ ਨੁਕਸਾਨ ਦੇ ਸਕਦੇ ਹਾਂ ਦ ਬਾਈਬਲ ਸੇਜ਼ ਇਨ 1 ਜੋਨ 4:4 ਦੈਟ ਦ ਵਨ ਹੂ ਇਜ਼ ਇਨ ਅਸ is greater than the one who is in the world yohanna oda 14 bab odi 4 ayat de vich likhya hai ke jehda ke sade andar hai oh ode to kithe hi balwan hai kithe hi oh zyada taqatwar hai bahut zyada jehda ke is duniya de vich hai we are going to listen in punjabi now I mean the word of god read by my brother here ਪਹਿਲਾ ਜੋਹੰਨਾ 4:4 4:4 ਹੇ ਪਿਆਰੇ ਬੱਚਿਓ ਤੁਸੀਂ ਤਾਂ ਪਰਮੇਸ਼ੁਰ ਤੋਂ ਹੋ ਅਤੇ ਤੁਸੀਂ ਉਹਨਾਂ ਸਭ ਆਤਮਾਵਾਂ ਨੂੰ ਜਿੱਤ ਲਿਆ ਹੈ ਕਿਉਂਕਿ ਜਿਹੜਾ ਤੁਹਾਡੇ ਅੰਦਰ ਹੈ ਸੋ ਉਸ ਨਾਲੋਂ ਵੱਡਾ ਹੈ ਜਿਹੜਾ ਇਸ ਸੰਸਾਰ ਵਿੱਚ ਹੈ So it says that the one who is in us is bigger than the one who is in the world. And who is that? Satan. Asi eh dekhya ke jo sade man de andar ya, oh eh jo sade man de andar ya, oh is to kite hi vadda hai, kite hi mahaan ya, jehda is sansar te aur oh shaitan hai. So Satan is scared of you and me. ਸ਼ੈਤਾਨ ਜਿਹੜਾ ਉਹ ਤੇਰੇ ਤੁਹਾਡੇ ਕੋਲੋਂ ਤੇ ਮੇਰੇ ਕੋਲੋਂ ਡਰਦਾ ਹੈ ਦੈਟਸ ਵਾਈ ਹੀ ਵਾਂਟਸ ਟੂ ਡਿਸਟਰੈਕਟ ਅਸ ਐਸੀ ਅਸਤੇ ਉਹ ਸਾਡਾ ਧਿਆਨ ਵਟਣਾ ਹੀ ਵਾਂਟਸ ਟੂ ਕੀਪ ਅਸ ਬਲਾਈਂਡਡ ਉਹ ਸਾਨੂੰ ਜਿਹੜਾ ਉਹ ਅੰਨਾ ਹੀ ਰੱਖਣਾ ਚਾਹੁੰਦਾ ਹੈ ਸੋ ਦੈਟ ਵੀ ਵਿਲ ਨਾਟ ਕਮ ਟੂ ਆਵਰ ਥਰੂ ਪੋਜੀਸ਼ਨ ਐਂਡ ਕਾਲਿੰਗ ਤਾਂ ਕਿ ਅਸੀਂ ਜਿਹੜਾ ਆਪਣੀ ਉਸ ਜਗ੍ਹਾ ਤੇ ਨਾ ਪਹੁੰਚੀਏ ਆਪਣੀ ਉਸ ਮੁਕਾਮ ਦੇ ਉੱਤੇ ਨਾ ਪਹੁੰਚੀਏ ਅਸੀਂ ਆਪਣੇ ਉਸ ਕੰਮ ਨੂੰ ਨਾ ਕਰ ਸਕੀਏ ਬਟ ਵੈਨ ਵੀ ਕਮ ਟੂ ਨੋ ਹੂ ਵੀ ਆਰ ਐਂਡ ਵਾਟ ਪਾਵਰ ਵੀ ਹੈਵ ਐਂਡ ਦੈਟ ਵੀ ਆਰ ਕਾਲਡ ਟੂ ਰੂਲ ਐਂਡ ਰੇਨ ਔਰ ਪਰ ਜਦੋਂ ਸਾਨੂੰ ਇਹ ਪਤਾ ਲੱਗ ਜਾਏ ਕਿ ਸਾਡੇ ਅੰਦਰ ਕਿਹੜੀਆਂ ਖੂਬੀਆਂ ਨੇ ਕਿਹੜੀਆਂ ਤਾਕਤਾਂ ਨੇ ਔਰ ਅਸੀਂ ਬੁਲਾਏ ਗਏ ਹਾਂ ਕਿ ਅਸੀਂ ਤਰੱਕੀ ਕਰੀਏ ਅਸੀਂ ਹਰ ਇੱਕ ਵੱਡੇ ਕੰਮ ਨੂੰ ਕਰੀਏ ਵੀ
will rise up and we will pray, we will intercede and we will take authority over demons and his powers. Fir assi uthange, assi dua karange aur assi dushman di sariyan taaqtan de utte jehda na assi qabza kar lawange te ode utte saada ikhtiyar hovega. Against his angels, evil spirits and against himself and we will fight. Odiyan sariyan buriyan te badruhan de khilaf, odiyan sariyan taaqtan de khilaf assi ladai karange. और असी लड़ाई करते जावांगे. Powers of darkness will be defeated. और अंधेरे दियां जड़ियां ताकतां ने ओ हारन गियां. Revival will come. और जड़ा ओ थे ओ निजात आएगी. हालेलुया. सुरजीत करना. सुरजीत सुरजीत होवांगे सी. आमेन. हालेलुया. रिवाइवल. वी वांट टू सी रिवाइवल इन साइप्रस. असी चाहने आ के रिवाइवल जड़ा सुरजीत जड़ी है ਉਹ ਆਵੇ. ਅਸੀਂ ਜਾਣਾ ਹੈ ਕਿ ਨਿਜਾਤ ਜਿਹੜੀ ਉਹ ਸਾਈਪ੍ਰਸ ਦੇ ਵਿੱਚ ਆ. ਬਟ ਫੋਰ ਦੈਟ ਵੀ ਨੀਡ ਟੂ ਬੀ ਪੇਇੰਗ ਅ ਪ੍ਰਾਈਸ. ਪਰ ਉਹਦੇ ਲਈ ਸਾਨੂੰ ਕੀਮਤ ਚੁਕਾਉਣੀ ਪਏਗੀ. ਵੀ ਹੈਵ ਟੂ ਕੈਰੀ ਦ ਕ੍ਰੋਸ ਡੇਲੀ. ਸਾਨੂੰ ਹਰ ਰੋਜ਼ ਆਪਣੀ ਸਲੀਪ ਚੁੱਕ ਕੇ. ਵੀ ਨੀਡ ਟੂ ਬੀ ਪ੍ਰੇਅਰਫੁਲ ਪੀਪਲ. ਸਾਨੂੰ ਹਰ ਰੋਜ਼ ਦੁਆ ਕਰਨੀ ਹੈ. ਵੀ ਮਸਟ ਆਸਕ ਫੋਰ ਦ ਫਾਇਰ ਆਫ ਗੋਡ ਟੂ ਪਿਊਰੀਫਾਈ ਅਸ. ਅਸੀਂ ਖੁਦਾ ਦੀ ਅਗ ਨੂੰ ਮੰਗੀਏ ਜਿਹੜੀ ਸਾਨੂੰ ਸਾਫ ਕਰੇ. ਵੀ ਕੈਨਟ ਬੀ ਐਪਥੈਟਿਕ. ਇਨ ਅਦਰ ਵਰਡਸ, ਵੀ ਕੈਨਟ ਬੀ ਸ਼ੋਇੰਗ ਲੈਕ ਆਫ ਇੰਟਰਸਟ. ਸਾਨੂੰ ਇਹਦਾ ਨਹੀਂ ਬਣਨਾ ਕਿ ਅਸੀਂ ਠੰਡੇ ਹੋ ਕੇ ਬਹਿ ਜਾਈਏ, ਅਸੀਂ ਸੁਸਤ ਹੋ ਕੇ ਬਹਿ ਜਾਈਏ. ਵੀ ਕੈਨੋਟ ਬੀ ਪੈਸਿਵ. ਇਨ ਅਦਰ ਵਰਡਸ, ਵੀ ਕੈਨੋਟ ਬੀ ਲੈਸ ਪੈਸ਼ਨੇਟ. ਔਰ ਸਾਨੂੰ ਜਿਹੜਾ ਨਾ ਉਹ ਜੋਸ਼ ਜਿਹੜਾ ਨਾ ਉਹ ਆਪਣਾ ਘੱਟ ਨਹੀਂ ਕਰਨਾ, ਸਾਨੂੰ ਹਮੇਸ਼ਾ ਜੋਸ਼ ਦੇ ਵਿੱਚ ਰਹਿਣਾ. ਵੀ ਕੈਨੋਟ ਅਲਾਉ ਸੀਨ ਟੂ ਬਿਕਮ ਪਾਰਟ ਆਫ ਆਵਰ ਲਾਈਵਸ. ਅਸੀਂ ਜਿਹੜਾ ਨਾ ਗੁਨਾਹ ਨੂੰ ਜਿਹੜਾ ਨਾ ਉਹ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਆਣੇ ਦੇ ਸਕਦੇ. ਬਿਕੋਜ਼ ਆਈ ਟੈਲ ਯੂ ਵਾਟ, ਸੈਟਨ ਇਜ਼ ਨਾਟ ਟੇਕਿੰਗ ਰੈਸਟ. ਕਿਉਂਕਿ ਮੈਂ ਤੁਹਾਨੂੰ ਦੱਸਾਂ, ਸ਼ੈਤਾਨ ਜਿਹੜਾ ਨਾ ਉਹ ਆਰਾਮ ਨਹੀਂ ਕਰਦਾ. ਇਟਸ ਕੰਟੀਨਿਊਲੀ ਟ੍ਰਾਈਂਗ ਟੂ ਇਨਫਲੂਐਂਸ ਦ ਮੈਨਕਾਈਂਡ ਵਿਦ ਲਾਈਜ਼ ਐਂਡ ਡਿਸੈਪਸ਼ਨ ਐਂਡ ਹੀ ਵਾਂਟਸ ਟੂ ਜਸਟ ਕੀਪ ਸੋਸਾਇਟੀਜ਼ ਇਨ ਡਾਰਕਨੈਸ. ਉਹ ਲਗਾਤਾਰ ਜਿਹੜਾ ਉਹ ਕੰਮ ਕਰਦਾ ਰਹਿੰਦਾ ਹੈ ਕਿ ਉਹ ਜਿਹੜਾ ਨਾ ਲੋਕਾਂ ਨੂੰ ਨੀਵਾਂ ਕਰੇ, ਲੋਕਾਂ ਨੂੰ ਜਿਹੜਾ ਨਾ ਉਹ ਗੁਨਾਹ ਦੇ ਵਿੱਚ ਧਕੇਲੇ ਅਤੇ ਉਹ ਲੋਕਾਂ ਨੂੰ ਜਿਹੜਾ ਬਰਬਾਦ ਕਰੇ. ਐਂਡ ਹੀ ਹਿਮਸੈਲਫ ਟ੍ਰਾਈਜ਼ ਟੂ ਹਾਈਡ ਵਿਦ ਇਨ ਦ ਸੋਸਾਇਟੀ. ਔਰ ਉਹ ਜਿਹੜਾ ਨਾ ਉਹ ਲੋਕਾਂ ਦੇ ਵਿੱਚ ਹੀ ਜਿਹੜਾ ਨਾ ਉਹ ਉਹ ਆਪਣੇ ਆਪ ਨੂੰ ਛੁਪਾਉਂਦਾ ਹੈ. ਐਂਡ ਇਫ ਯੂ ਡੂ ਨਾਟ ਹੈਵ ਸਪਿਰਿਚੁਅਲ ਆਈਜ਼, ਵੀ ਵਿਲ ਨਾਟ ਬੀ ਏਬਲ ਟੂ ਸੀ ਹਿਜ਼ ਡੂਇੰਗਸ. ਤੁਸੀਂ ਨਹੀਂ ਦੇਖ ਸਕੋਗੇ ਕਿ ਕੀ ਕਰਨ ਡਿਆ ਜਦੋਂ ਤੱਕ ਤੁਹਾਡੀ ਰੂਹਾਨੀ ਅੱਖਾਂ ਖੁੱਲੀਆਂ ਨਹੀਂ ਆਉਣਗੀਆਂ. ਸੈਟਨ ਹੈਜ਼ ਅ ਬਿਗ ਵਿਜ਼ਨ, ਨਾਟ ਜਸਟ ਫੋਰ ਇੰਡੀਵਿਜੁਅਲਸ ਐਂਡ ਨਾਟ ਜਸਟ ਫੋਰ ਫੈਮਿਲੀਜ਼. ਹੀ ਵਾਂਟਸ ਟੂ ਡਿਸਟਰੋਏ ਨੇਸ਼ਨਸ. ਵੈਨ ਆਈ ਸੇ ਨੇਸ਼ਨਸ, ਦ ਨੇਸ਼ਨਸ ਆਫ ਦ ਵਰਲਡ. ਜਿਹੜਾ ਸ਼ੈਤਾਨ ਹੈ ਉਹ ਉਹਦਾ ਜਿਹੜਾ ਮਕਸਦ ਹੈ, ਉਹਦਾ ਜਿਹੜਾ ਕੰਮ ਹੈ ਉਹ ਛੋਟਾ ਨਹੀਂ ਹੈ. ਉਹਦਾ ਉਹਦੇ ਜਿਹੜੇ ਮਕਸਦ ਨੇ ਉਹ ਬੜੇ ਵੱਡੇ ਨੇ. ਉਹ ਸਿਰਫ ਇੱਕ ਖਾਨਦਾਨ ਨੂੰ ਨਹੀਂ ਤਬਾਹ ਕਰਨਾ ਚਾਹੁੰਦਾ, ਉਹ ਸਿਰਫ ਇੱਕ ਕੌਮ ਨੂੰ ਨਹੀਂ ਤਬਾਹ ਕਰਨਾ ਚਾਹੁੰਦਾ, ਉਹ ਬਲਕਿ ਪੂਰੀ ਦੁਨੀਆ ਨੂੰ ਬਰਬਾਦ ਕਰਨਾ ਚਾਹੁੰਦਾ. ਵੀ ਸੋ ਹਾਓ ਹੀ ਗੋਟ ਇਨ ਟੂ ਹਿਟਲਰ. ਅਸੀਂ ਦੇਖਿਆ ਉਹ ਕਿੱਦਾਂ ਹਿਟਲਰ ਦੇ ਦਿਲ ਦੇ ਵਿੱਚ ਵੜਿਆ. ਐਂਡ ਹਿਟਲਰ ਵਾਜ਼ ਏਬਲ ਟੂ ਕਨਵਿੰਸ ਦ ਹੋਲ ਆਫ ਜਰਮਨੀ, ਮੋਸਟ ਆਫ ਦ ਜਰਮਨਸ, ਦੈਟ ਦੇ ਵਰ ਸੁਪੀਰੀਅਰ ਐਂਡ ਦੇਅਰ ਰੇਸ, ਦ ਏਰੀਅਨ ਰੇਸ ਵਾਜ਼ ਸੁਪੀਰੀਅਰ ਟੂ ਐਨੀ ਅਦਰ ਰੇਸ. ਔਰ ਕਿੱਦਾਂ ਉਹਨੇ ਜਿਹੜਾ ਉਹ ਹਿਟਲਰ ਦੇ ਦਿਲ ਨੂੰ ਇਸਤੇਮਾਲ ਕੀਤਾ ਔਰ ਉਹਨੇ ਲੋਕਾਂ ਨੂੰ ਇਹ ਦੱਸਿਆ ਕਿ ਅਸੀਂ ਜਿਹੜੇ ਹਾਂ ਉਹ ਸਭ ਤੋਂ ਉੱਚੀ ਜਾਤੀ ਹਾਂ, ਸਾਡੇ ਤੋਂ ਵੱਧ ਕੇ ਕੋਈ ਜਾਤ ਨਹੀਂ. ਐਂਡ ਹਾਓ ਕਰੂਅਲ ਔਰ ਹਾਓ ਦ ਜੂਇਸ਼ ਪੀਪਲ ਵਰ ਅ ਰੇਸ ਦੈਟ ਵਾਜ਼ ਲਾਈਕ ਐਬਸੋਲੂਟਲੀ ਆਫ ਨੋ ਵੈਲਿਊ. ਜਿਸ ਤਰ੍ਹਾਂ ਜਿਹੜਾ ਉਹ ਯਹੂਦੀ ਜਿਹੜੇ ਲੋਕ ਨੇ ਉਹ ਵੀ ਕਿਸ ਤਰ੍ਹਾਂ ਉਹਨਾਂ ਨੂੰ ਵਧਾਇਆ ਗਿਆ, ਉਹਨਾਂ ਨੂੰ ਕਿਸ ਤਰ੍ਹਾਂ ਉਹ ਵੱਡੇ ਹੋਏ ਕਿ ਜਿਵੇਂ ਕਿ ਉਹਨਾਂ ਦੇ ਵਰਗਾ ਕੋਈ ਵੀ ਨਹੀਂ ਸੀ. ਐਂਡ ਹੀ ਵਾਜ਼ ਏਬਲ ਟੂ ਕਿਲ 6 million Jews. ਔਰ ਉਹਨੇ ਜਿਹੜਾ ਕਿ 600,000 ਜਿਹੜਾ 6 million ਜਿਹੜੇ ਉਹਨੇ ਯਹੂਦੀ ਲੋਕ ਜੋ ਸਨ ਉਹਨਾਂ ਨੂੰ ਉਹਨੇ ਕਤਲ ਕਰਵਾਇਆ. ਆਈ ਹੈਵ ਬੀਨ ਟੂ ਪੋਲੈਂਡ ਐਂਡ ਆਈ ਹੈਵ ਸੀਨ ਦ ਮਿਊਜ਼ੀਅਮਸ ਐਂਡ ਦ ਕੰਸੈਂਟ੍ਰੇਸ਼ਨ ਕੈਂਪਸ ਵਿਦ ਮਾਈ ਆਈਜ਼. ਮੈਂ ਪੋਲੈਂਡ ਜਦੋਂ ਮੈਨੇ ਗਿਆ, ਮੈਂ ਆਪਣੀ ਅੱਖਾਂ ਦੇ ਨਾਲ ਦੇਖਿਆ ਉਹ ਥਾਵਾਂ ਨੂੰ ਜਿੱਥੇ ਕਿ ਯਹੂਦੀ ਲੋਕਾਂ ਨੂੰ ਮਾਰਿਆ ਜਾਂਦਾ ਸੀ ਅਤੇ ਉਹਨਾਂ ਨੂੰ ਸਾੜਿਆ ਜਾਂਦਾ ਸੀ. ਦ ਅਵਨਸ ਆਰ ਸਟਿਲ ਦੇ. ਉਹ ਜਿਹੜੇ ਭੱਠੀਆਂ ਨੇ ਜਿਹੜੀਆਂ ਉਹ ਹਲੇ ਵੀ ਉੱਥੇ ਹੈਗੀਆਂ ਨੇ. ਦ ਹੇਅਰ ਆਰ ਪ੍ਰੀਜ਼ਰਵ, ਦੇ ਆਰ ਟੀਥ ਆਰ ਪ੍ਰੀਜ਼ਰਵ, ਦੇ ਆਰ ਸ਼ੂਜ਼ ਆਰ ਪ੍ਰੀਜ਼ਰਵ, ਦੇ ਆਰ ਬ੍ਰੀਫ ਕੇਸਿਸ ਆਰ ਪ੍ਰੀਜ਼ਰਵ, ਦੇ ਆਰ ਲੈਟਰਸ ਆਰ ਪ੍ਰੀਜ਼ਰਵ. ਇਟਸ ਨੋਟ a lie, it happened and it is history. ਇਹ ਝੂਠ ਨਹੀਂ ਆ, ਇਹ ਤਾਰੀਖ ਦੇ ਵਿੱਚ ਵੀ ਲਿਖਿਆ ਹੈ, ਜਿੱਦਾਂ ਇਤਿਹਾਸ ਦੇ ਵਿੱਚ ਵੀ ਇਹ ਲਿਖਿਆ ਗਿਆ ਹੈ, ਇਤਿਹਾਸ ਆ. ਔਰ ਮੈਂ ਆਪਣੀ ਅੱਖੀ ਦੇਖਿਆ ਕਿ ਉਹਨਾਂ ਦੇ ਸਿਰਾਂ ਦੇ ਵਾਲ, ਉਹਨਾਂ ਦੇ ਦੰਦ, ਉਹਨਾਂ ਦੇ ਖੱਤ, ਉਹਨਾਂ ਦੇ ਬੈਗ, ਉਹਨਾਂ ਦੇ ਜਿਹੜੇ
ਬੈਗ ਹੁੰਦੇ ਸਨ ਉਹ ਹਾਲੇ ਵੀ ਉੱਥੇ ਮੌਜੂਦ ਆ ਔਰ ਇਹ ਸੱਚਾਈ ਆ ਜੋ ਕੁਝ ਉਹਨਾਂ ਦੇ ਨਾਲ ਕੀਤਾ ਗਿਆ ਇਟਸ ਪਿਓਰ ਵਰਕ ਆਫ ਦ ਡੈਵਲ ਇਹ ਜਿਹੜਾ ਹੈ ਖਾਲਸ ਸ਼ੈਤਾਨ ਦਾ ਕੰਮ ਕੀਤਾ ਹੋਇਆ ਸੋ ਹੀ ਵਾਂਟਸ ਟੂ ਕੰਟਰੋਲ ਨੇਸ਼ਨਸ ਉਹ ਚਾਹੁੰਦਾ ਕਿ ਉਹ ਕੌਮਾਂ ਦੇ ਉੱਤੇ ਕਾਬੂ ਕਰੇ ਵੀ ਸੀ ਦੈਟ ਇਨ ਇੰਡੀਆ ਅਸੀਂ ਦੇਖਦੇ ਹਾਂ ਇੰਡੀਆ ਦੇ ਵਿੱਚ ਕਰਪਸ਼ਨ ਇਜ਼ ਅ ਬਿਗ ਥਿੰਗ ਜਿਹੜਾ ਰਿਸ਼ਵਤਖੋਰੀ ਜਿਹੜੀ ਆ ਉਹ ਇੱਕ ਬਹੁਤ ਵੱਡੀ ਚੀਜ਼ ਆ ਫਰੋਡ ਇਜ਼ ਅ ਬਿਗ ਥਿੰਗ ਅਸੀਂ ਦੇਖਦੇ ਹਾਂ ਜਿਹੜਾ ਧੋਖਾ ਦੇਣਾ ਜਿਹੜਾ ਧੋਖਾ ਜਦੋਂ ਧੋਖਾ ਦੇਣਾ ਉਹ ਵੀ ਇੱਕ ਬਹੁਤ ਵੱਡੀ ਚੀਜ਼ ਆ ਹਾਂ ਬ੍ਰਾਈਬ ਫਰੋਡ ਮਤਲਬ ਹੇਰਾਫੇਰੀ ਕਰਨਾ ਬ੍ਰਾਈਬਰੀ ਰਿਸ਼ਵਤ ਬ੍ਰਾਈਬਰੀ ਲੈਣਾ ਜਿਹਨੂੰ ਕਹਿੰਦੇ ਆ ਆਪਣਾ ਦਿਸ ਇਜ਼ ਨੋਰਮਲ ਇਨ ਇੰਡੀਆ ਇਹ ਆਮ ਆ ਇੰਡੀਆ ਦੇ ਵਿੱਚ Where does it come from? What is the origins of it? Of course, we need to take responsibility, but also there is a root behind this. ਬਿਲਕੁਲ ਅਸੀਂ ਵੀ ਸਾਡੀ ਵੀ ਜ਼ਿੰਮੇਦਾਰੀ ਇਹ ਬਣਦੀ ਹੈ ਅਸੀਂ ਇਹਨੂੰ ਆਪਣੀ ਜ਼ਿੰਮੇਦਾਰੀ ਕਹਿ ਸਕਦੇ ਹਾਂ ਲੇਕਿਨ ਇਹਦੀ ਜੜ੍ਹਾਂ ਕਿੱਥੋਂ ਨੇ ਇਹ ਕਿੱਥੋਂ ਆਉਂਦੀ ਹੈ Even the women are treated as second class. ਉਹ ਔਰਤਾਂ ਜਿਹੜੀਆਂ ਨੇ ਉਹਨਾਂ ਨੂੰ ਦੂਜਾ ਹਿੱਸਾ ਜਿਹੜਾ ਨਾ ਉਹਨਾਂ ਨੂੰ ਦਿੱਤਾ ਜਾਂਦਾ ਆਈ ਸੀ ਇਨ ਸਾਈਪ੍ਰਸ ਸੋ ਮੈਨੀ ਪੀਪਲ ਵਾਂਟ ਟੂ ਗੈਟ ਮੈਰਿਡ ਇਨ ਅ ਫੇਕ ਵੇ ਫੇਕ ਮੈਰਿਜਿਸ ਮੈਂ ਸਾਈਪ੍ਰਸ ਦੇ ਵਿੱਚ ਇਸ ਚੀਜ਼ ਨੂੰ ਦੇਖਿਆ ਕਿ ਲੋਕ ਜਿਹੜਾ ਉਹ ਝੂਠੀ ਸ਼ਾਦੀ ਕਰਨਾ ਚਾਹੁੰਦੇ ਆ ਬਹੁਤ ਜਸਟ ਟੂ ਗੈਟ ਦੇਅਰ ਸਟੇਟਸ ਸੋਰਟਡ ਜਸਟ ਸਿਰਫ ਉਹਨਾਂ ਦਾ ਜਿਹੜਾ ਉਹ ਜਿਹੜੇ ਵੀਜ਼ਾ ਆ ਉਹਨਾਂ ਦਾ ਉਹ ਠੀਕ ਹੋ ਜਾਏ ਵੇਅਰ ਡਿਡ ਦਿਸ ਥੋਟ ਕਮ ਫਰੋਮ ਇਹ ਸੋਚ ਕਿੱਥੋਂ ਆਉਂਦੀ ਹੈ ਦਿਸ ਇਜ਼ ਨੋਟ ਅ ਨੋਰਮਲ ਥੋਟ ਇਹ ਕੋਈ ਆਮ ਸੋਚ ਨਹੀਂ ਆ ਦੇਰ ਸਮਥਿੰਗ ਨੋਟ ਰਾਈਟ ਇਧਰ ਇੱਥੇ ਕੁਛ ਜਿਹੜਾ ਉਹ ਠੀਕ ਨਹੀਂ ਹੋ ਰਿਹਾ ਆਲਸੋ ਇਨ ਸਮ ਆਫ ਦ ਇੰਡੀਅਨ ਕਲਚਰਸ ਚਾਈਲਡ ਮੈਰਿਜਿਸ ਆਰ ਜਸਟ ਨੋਰਮਲ ਇੰਡੀਆ ਦੇ ਕਈ ਐਸੇ ਜਗ੍ਹਾ ਨੇ ਕਈ ਐਸੇ ਜਿਹੜਾ ਕਲਚਰਸ ਨੇ ਵਿਰਸੇ ਨੇ ਜਿੱਥੇ ਕਿ ਛੋਟੇ ਬੱਚਿਆਂ ਦੀ ਸ਼ਾਦੀ ਕਰ ਦੇਣਾ ਉਹ ਆਮ ਸਮਝਦੇ ਨੇ ਦਿਸ ਇਜ਼ ਈਵਲ ਇਹ ਸ਼ੈਤਾਨੀ ਕੰਮ ਨੇ ਇਨ ਅਫਰੀਕਾ ਵੀ ਹੈਵ ਦ ਸਰਕਮਸੀਜਨ ਸੁਨਤ ਆਫ ਦ ਲੇਡੀਜ਼ ਪ੍ਰਾਈਵੇਟ ਪਾਰਟਸ ਅਸੀਂ ਅਫਰੀਕਾ ਦੇ ਵਿੱਚ ਜਿਹੜੇ ਨਾ ਉਹ ਔਰਤਾਂ ਦੀ ਸਰਕਮਸੀਜ਼ ਜਿਹਨੂੰ ਕਹਿੰਦੇ ਸੁਨਤ ਅਸੀਂ ਕਹਿੰਦੇ ਪ੍ਰਾਈਵੇਟ ਸਪਾਟ ਦੀ ਨਾਜ਼ੁਕ ਹਿੱਸਿਆਂ ਦੀ ਜਿਹੜਾ ਉਹ ਅਫਰੀਕਾ ਦੇ ਵਿੱਚ ਇੱਦਾਂ ਵੀ ਕੀਤਾ ਜਾਂਦਾ ਸੋ ਵੀ ਸੀ ਦੈਟ ਸੈਟਨ ਹੈਜ਼ ਗੋਟ ਹਿਸ ਸਟੈਂਪ ਔਨ ਮੈਨੀ ਨੇਸ਼ਨਸ ਥਰੂ ਦ ਮੈਨੀਫੈਸਟੇਸ਼ਨਸ ਦੈਟ ਵੀ ਸੀ ਵਿਦਆਊਟ ਨੈਚੁਰਲ ਆਈਜ਼ ਅਸੀਂ ਆਪਣੀ ਅੱਖਾਂ ਦੇ ਨਾਲ ਦੇਖ ਰਹੇ ਹਾਂ ਕਿ ਸ਼ੈਤਾਨ ਨੇ ਕਿਵੇਂ ਕੌਮਾਂ ਨੂੰ ਘੇਰਿਆ ਆ ਕਿਵੇਂ ਉਹਨਾਂ ਨੇ ਕਿਵੇਂ ਉਹਨੇ ਆਪਣੀ ਮੋਹਰਾਂ ਜਿਹੜੀਆਂ ਨੇ ਉਹ ਕਰ ਦਿੱਤੀਆਂ ਹੋਈਆਂ ਨੇ ਮੁਖਤਲਿਫ ਜਿਹੜੀਆਂ ਕੌਮਾਂ ਨੇ ਉਹਨਾਂ ਦੇ ਉੱਤੇ ਵੀ ਸੀ ਇਨ ਯੂਰੋਪ ਦੈਟ ਪੀਪਲ ਸੇ ਇਟਸ ਓਕੇ ਟੂ ਲਿਵ ਟੂਗੈਦਰ ਦੇਰ ਇਜ਼ ਨੋ ਨੀਡ ਆਫ ਮੈਰਿਜ ਦਿਸ ਇਜ਼ ਦ ਵਰਕ ਆਫ ਦ ਡੈਵਲ ਅਸੀਂ ਯੂਰਪ ਦੇ ਵਿੱਚ ਦੇਖਦੇ ਹਾਂ ਕਿ ਜਿੱਥੇ ਲੋਕ ਕਹਿੰਦੇ ਨੇ ਕਿ ਇਹ ਬਗੈਰ ਸ਼ਾਦੀ 'ਤੇ ਰਹਿਣਾ ਕੋਈ ਇਹਦੇ 'ਚ ਗਲਤ ਗੱਲ ਨਹੀਂ ਆ ਇਹ ਵੀ ਸ਼ੈਤਾਨ ਦੇ ਕੰਮ ਨੇ ਇਨ ਨਾਰਦਰਨ ਆਈਲੈਂਡ ਦ ਪ੍ਰੋਟੈਸਟੈਂਟਸ ਲੁੱਕ ਐਟ ਦ ਕੈਥਲਿਕਸ ਐਜ਼ ਈਵਲ ਐਂਡ ਦ ਕੈਥਲਿਕਸ ਲੁੱਕ ਐਟ ਦ ਪ੍ਰੋਟੈਸਟੈਂਟਸ ਐਜ਼ ਈਵਲ ਨਾਰਦਰਨ ਆਇਰਲੈਂਡ ਦੇ ਵਿੱਚ ਜਿਹੜਾ ਜਨੂਬੀ ਆਇਰਲੈਂਡ ਦੇ ਵਿੱਚ ਜਿਹੜਾ ਇੱਥੇ ਉਹ ਲੋਕ ਕਹਿੰਦੇ ਨੇ ਜਿਹੜੇ ਕਿ ਪ੍ਰੋਟੈਸਟੈਂਟ ਨੇ ਉਹ ਇੱਕ ਦੂਸਰੇ ਨੂੰ ਸ਼ੈਤਾਨ ਸਮਝਦੇ ਨੇ ਉਹ ਕੈਥਲਿਕਸ ਜਿਹੜੇ ਨੇ ਉਹ ਇਹਨਾਂ ਨੂੰ ਸ਼ੈਤਾਨ ਸਮਝਦੇ ਨੇ ਇਨ ਸਮ ਪਾਰਟਸ ਆਫ ਦ ਵਰਲਡ ਦੇ ਸੀ ਦੈਟ ਕ੍ਰਿਸਚੈਨਿਟੀ ਇਜ਼ ਅ ਵਾਈਟ ਮੈਨਸ ਰਿਲੀਜਨ ਔਰ ਕਈ ਦੁਨੀਆ ਦੇ ਸੰਸਾਰ ਦੇ ਕਈਆਂ ਹਿੱਸਿਆਂ ਦੇ ਵਿੱਚ ਲੋਕ ਇਹ ਸਮਝਦੇ ਨੇ ਕਿ ਜੋ ਮਸੀਹੀ ਜਿਹੜਾ ਮਸੀਹਤ ਜਿਹੜੀ ਹੈ ਉਹ ਸਿਰਫ ਗੋਰੇ ਲੋਕਾਂ ਦੇ ਲਈ ਹੈ ਇਨ ਮੈਨੀ ਪਾਰਟਸ ਆਫ ਅਫਰੀਕਾ ਇਟ ਇਜ਼ ਨੋਰਮਲ ਟੂ ਗੋ ਟੂ ਅ ਵਿਚ ਡਾਕਟਰ ਵੈਨ ਯੂ ਹੈਵ ਅ ਪ੍ਰੋਬਲਮ ਜਿਹੜੇ ਅਫਰੀਕਾ ਦੇ ਵਿੱਚ ਨੇ ਇਹ ਬਹੁਤ ਹੀ ਆਮ ਹੈ ਜਿਹੜਾ ਇੱਥੇ ਲੋਕ ਚੁੜੇਲਾਂ ਦੇ ਜਿਹੜੇ ਡਾਕਟਰ ਹੁੰਦੇ ਨੇ ਉਹਨਾਂ ਕੋਲ ਜਾਂਦੇ ਨੇ ਔਰ ਉਹ ਉਹਨਾਂ ਦੇ ਲਈ ਆਮ ਗੱਲ ਹੈ ਰੀਸੈਂਟਲੀ ਵੀ ਸੀ ਦ ਥਿੰਗਸ ਆਰ ਹੈਪਨਿੰਗ ਇਨ ਦ ਯੂਨਾਈਟਿਡ ਸਟੇਟਸ ਅਸੀਂ ਹੁਣ ਪਿੱਛੇ ਕਰਕੇ ਹੀ ਦੇਖਿਆ ਕਿ ਅਮੈਰੀਕਾ ਦੇ ਵਿੱਚ ਜੋ ਕੁਛ ਹੋਇਆ ਐਵਰੀਬਡੀ ਸਮ ਹਾਓ ਇਜ਼ ਜਸਟ ਅਗੇਂਸਟ ਪ੍ਰੈਜ਼ੀਡੈਂਟ ਟਰੰਪ ਸਾਰੇ ਹੀ ਜਿਹੜਾ ਉਹ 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 ਮੁਖਾਲਫ ਹੋ ਗਏ ਸਦਰ ਡੋਨਲਡ ਟਰੰਪ ਦੇ ਐਂਡ ਦਿਸ ਇਜ਼ ਜਸਟ ਨੋਟ ਨੋਰਮਲ ਔਰ ਇਹ ਨੋਰਮਲ ਨਹੀਂ ਹੈ ਇਹ ਆਮ ਨਹੀਂ ਹੈ ਸਮਥਿੰਗ ਇਜ਼ ਰੋਂਗ ਇਨ ਦੈਟ ਕੰਟਰੀ ਔਰ ਕੁਛ ਉੱਥੇ ਉਸ ਮੁਲਕ ਦੇ ਵਿੱਚ ਜਿਹੜਾ ਨਾ ਗਲਤ ਹੈ ਐਂਡ ਹੀ ਹੈਜ਼ ਹੀ ਇਜ਼ ਨੋਟ ਐਟ ਦ ਪ੍ਰੈਜ਼ੀਡੈਂਟ ਬਟ ਦੇ ਆਰ ਸਟਿਲ ਟ੍ਰਾਈਂਗ ਟੂ ਇੰਪੀਚ ਹਿਮ ਐਂਡ ਥਿੰਗਸ ਡੋਂਟ ਮੇਕ ਸੈਂਸ ਹਾਲੇ ਕਿ ਉਹ ਹਾਲਾਂਕੇ ਹੁਣ ਜਿਹੜਾ ਉਹ ਮੁੱਖ ਮੰਤਰੀ ਵੀ ਨਹੀਂ ਰਿਹਾ ਉਹ ਸੰਤਰੀ ਸਦਰ ਵੀ ਨਹੀਂ ਰਿਹਾ ਔਰ ਫਿਰ ਵੀ ਜਿਹੜੇ ਲੋਕ ਨੇ ਉਹ ਉਹਨੂੰ ਤੰਗ ਕਰਨਾ ਚਾਹ ਰਹੇ ਉਹਨੂੰ ਸਤਾ ਰਹੇ ਨੇ ਉਹਦੇ ਖਿਲਾਫ ਨੇ ਸੋ ਵੀ ਆਰ ਸੀਇੰਗ ਦੈਟ ਦ ਐਨੀਮੀ ਇਜ਼ ਆਈ ਬਿਲੀਵ ਟਰਾਇੰਗ ਟੂ ਪਰਮੀਏਟ ਟੂ ਗੈਟ ਇਨ ਟੂ ਐਵਰੀ ਪਾਰਟ ਆਫ ਦ ਸੋਸਾਇਟੀ ਆਫ ਦ ਨੇਸ਼ਨਸ ਅਸੀਂ ਇਹ
ਅਸੀਂ ਇਹ ਦੇਖ ਰਹੇ ਹਾਂ ਕਿ ਜਿਹੜਾ ਦੁਸ਼ਮਣ ਹੈ ਉਹ ਹਰ ਇੱਕ ਚੀਜ਼ ਦੇ ਵਿੱਚ ਘੁਸਣਾ ਚਾਹ ਰਿਹਾ, ਹਰ ਇੱਕ ਚੀਜ਼ ਦੇ ਵਿੱਚ ਉਹ ਆਪਣਾ ਉਹਦੇ ਵਿੱਚ ਭਾਗ ਲੈਣਾ ਚਾਹ ਰਿਹਾ, ਹਰ ਇੱਕ ਕੌਮ ਦੇ ਵਿੱਚ, ਹਰ ਇੱਕ ਜਗ੍ਹਾ ਦੇ ਵਿੱਚ. ਸੋ ਵੀ ਨੀਡ ਟੂ ਕਮ ਵਿਦ ਦ ਵਰਡ ਆਫ ਗੋਡ ਐਂਡ ਡਿਕਲੇਅਰ ਵਾਰ ਅਗੇਂਸਟ ਦ ਟ੍ਰਿਕਸ ਐਂਡ ਦ ਸਕੀਮਸ ਆਫ ਦ ਐਨੀਮੀ. ਅਸੀਂ ਜਿਹੜਾ ਇਹਦੇ ਸਾਰੇ ਜਿਹੜੇ ਇਹਦੇ ਹਥਿਆਰ ਨੇ, ਜਿਹੜੇ ਇਹਦੇ ਸਾਰੇ ਕੰਮ ਨੇ, ਇਹਦੀ ਸਾਰੀ ਜਿਹੜੀ ਇਹਦੇ ਸਾਰੇ ਜਿਹੜੇ ਅਬਲੀਸ ਦੇ ਜਿਹੜੇ ਤਰੀਕੇ ਨੇ, ਉਹਨਾਂ ਦੇ ਖਿਲਾਫ ਅਸੀਂ ਖੜ੍ਹੇ ਹੋਣਾ ਅਤੇ ਅਸੀਂ ਜਿਹੜਾ ਨਾ ਲੜਾਈ ਔਰ ਜੰਗ ਲੜਨੀ ਹੈ. ਬਿਕੋਜ਼ ਦਿਸ ਬੈਟਲ ਕੈਨ ਬੀ ਓਨਲੀ ਵੋਨ ਇਨ ਦ ਸਪਿਰਿਟ. ਕਿਉਂਕਿ ਇਹ ਜਿਹੜੀ ਲੜਾਈ ਆ, ਇਹ ਜਿਹੜੀ ਜੰਗ ਆ, ਇਹ ਸਿਰਫ ਰੂਹ ਦੇ ਨਾਲ ਜਿੱਤੀ ਜਾ ਸਕਦੀ. ਵੀ ਵਿਲ ਲਿਸਨ ਟੂ ਐਫੀਸ਼ੀਅੰਸ ਚੈਪਟਰ 6 17 ਟੂ 18. ਅਫਸੀਆਂ 6 17 ਅਤੇ 18 ਆਇਤ ਅਸੀਂ ਪੜਾਂਗੇ. ਅਤੇ ਮੁਕਤੀ ਦਾ ਟੋਪ ਅਤੇ ਆਤਮਾ ਦੀ ਤਲਵਾਰ ਜੋ ਪਰਮੇਸ਼ਵਰ ਦੀ ਬਾਣੀ ਹੈ ਲੈ ਲਵੋ, ਅਤੇ ਸਾਰੀ ਪ੍ਰਾਰਥਨਾ ਅਤੇ ਬੇਨਤੀ ਨਾਲ ਹਰ ਸਮੇਂ ਆਤਮਾ ਵਿੱਚ ਪ੍ਰਾਰਥਨਾ ਕਰਦੇ ਰਹੋ, ਅਤੇ ਇਹਦੇ ਨਿਮਿੱਤ ਸਾਰਿਆਂ ਸੰਤਾਂ ਲਈ ਬਹੁਤ ਤਕੜਾਈ ਅਤੇ ਬੇਨਤੀ ਨਾਲ ਜਾਗਦੇ ਰਹੋ. ਆਮੇਨ. ਇਟ ਟਾਕਸ ਅਬਾਊਟ ਯੂਜ਼ਿੰਗ ਦ ਹੈਲਮੈਟ ਆਫ ਸਾਲਵੇਸ਼ਨ ਦੈਟ ਗੋਡ ਹੈਜ਼ ਗਿਵਨ ਅਸ, ਦੈਟ ਵੀ ਆਰ ਸੇਵ ਪੀਪਲ, ਬਟ ਵਿਦ ਦੈਟ ਵੀ ਨੀਡ ਟੂ ਬੀ ਯੂਜ਼ਿੰਗ ਦ ਸੋਰਡ ਆਫ ਦ ਸਪਿਰਿਟ ਟੂ ਏ ਸੋਰਡ ਟੂ ਗੈਟ ਇਨ ਟੂ ਦੀ ਐਨੀਮੀ ਐਂਡ ਡਿਸਟਰੋਏ ਹਿਮ. ਇਹ ਕਲਾਮ ਜਿਹੜਾ ਅਸੀਂ ਸੁਣਿਆ ਇਹਦੇ ਵਿੱਚ ਲਿਖਿਆ ਗਿਆ ਕਿ ਅਸੀਂ ਜਿਹੜਾ ਨਾ ਅਸੀਂ ਬਖਤਰ ਪਾਉਣਾ, ਅਸੀਂ ਆਪਣੇ ਸਿਰ ਦੇ ਉੱਤੇ ਟੋਪੀ ਰੱਖਣੀ ਹੈ ਪ੍ਰਭੂ ਦੇ ਵਚਨ ਦੇ ਵਿੱਚ. ਜਿਹੜਾ ਪ੍ਰਭੂ ਦਾ ਵਚਨ ਹੈ ਉਹ ਜਦੋਂ ਜੰਗ ਦੇ ਲਈ ਅਸੀਂ ਜਾਣਾ, ਉਹ ਜਿਹੜੀ ਟੋਪੀ ਜਿੱਦਾਂ ਰੱਖਦੇ ਸਨ ਅਸੀਂ ਉਹ ਰੱਖਣੀ ਹੈ, ਔਰ ਫਿਰ ਸਾਡਾ ਜਿਹੜਾ ਹਥਿਆਰ ਹੈ, ਸਾਡੀ ਜਿਹੜੀ ਤਲਵਾਰ ਹੈ, ਉਹ ਪ੍ਰਭੂ ਦਾ ਵਚਨ ਹੈ, ਜਿਹੜਾ ਕਿ ਦੋ ਧਾਰੀ ਹੈ ਜਿਹੜਾ ਕਲਾਮ. ਸੋ ਵੀ ਗੋ ਵਿਦ ਦ ਟਰੂਥ ਆਫ ਦ ਵਰਡ ਆਫ ਗੋਡ, ਦੈਟ ਇਜ਼ ਆਵਰ ਵੈਪਨ ਆਫ ਅਟੈਕ ਐਂਡ ਆਲਸੋ ਵੈਪਨ ਆਫ ਡਿਫੈਂਸ. ਅਸੀਂ ਜਿਹੜਾ ਉਹ ਪ੍ਰਭੂ ਦੇ ਵਚਨ ਨੂੰ, ਸੱਚੇ ਵਚਨ ਨੂੰ ਜਿਹੜਾ ਉਹ ਲੈ ਕੇ ਜਿਹੜਾ ਇਸ ਜੰਗ ਨੂੰ ਲੜਨਾ, ਔਰ ਅਸੀਂ ਉਹਦੇ ਨਾਲ ਹੀ ਜਿਹੜਾ ਅਸੀਂ ਤਾਵਾ ਬੋਲਣਾ, ਅਸੀਂ ਉਹਦੇ ਨਾਲ ਹੀ ਜੰਗ ਦਾ ਆਗਾਜ਼ ਕਰਨਾ, ਉਹਦੇ ਨਾਲ ਹੀ ਅਸੀਂ ਅੱਗੇ ਵਧਣਾ, ਔਰ ਉਹਦੇ ਨਾਲ ਹੀ ਅਸੀਂ ਜਿਹੜਾ ਆਪਣੇ ਆਪ ਦਾ ਵੀ ਬਚਾਓ ਕਰਨਾ. ਸੋ ਦ ਟਰੂਥ ਸਮਟਾਈਮਸ ਇਜ਼ ਨੋਟ ਵੀ ਸੀ ਅਰਾਊਂਡ ਅਸ, ਬਟ ਦ ਟਰੂਥ ਇਜ਼ ਇਨ ਗੋਡਸ ਵਰਡ. ਸੱਚਾਈ ਜਿਹੜੀ ਉਹ ਐਸੀ ਹੈ ਨਹੀਂ ਕਿ ਅਸੀਂ ਆਪਣੇ ਇਰਦ ਗਿਰਦ ਦੇਖਦੇ ਹਾਂ, ਸੱਚਾਈ ਇਹੋ ਹੀ ਹੈ ਜੋ ਪ੍ਰਭੂ ਯਿਸੂ ਦਾ ਔਰ ਜੋ ਪ੍ਰਭੂ ਦਾ ਵਚਨ ਹੈ. ਐਂਡ ਵੈਨ ਯੂ ਸੀ ਦੈਟ ਦੀ ਆਰਡਰ ਇਜ਼ ਡਿਫਰੈਂਟ ਇਨ ਦ ਵਰਲਡ ਐਂਡ ਇਟ ਡਜ਼ ਨੋਟ ਮੈਚ ਅਪ ਔਰ ਲਾਈਨ ਅਪ ਵਿਦ ਵਟ ਗੋਡ ਸੇਜ਼, ਦੈਨ ਯੂ ਐਂਡ ਆਈ ਹੈਵ ਦ ਰਿਸਪੋਂਸਿਬਿਲਿਟੀ ਨੋਟ ਟੂ ਬੀ ਕਮ ਨੋਟ ਇਨਵੋਲਵ ਔਰ ਜਸਟ ਟੇਕ ਇਟ ਈਜ਼ੀ. ਵੀ ਵਿਲ ਨੀਡ ਟੂ ਰਾਈਜ਼ ਅਪ ਐਂਡ ਸਟਾਰਟ doing spiritual warfare to see God's kingdom come into that situation. ਜਦੋਂ ਅਸੀਂ ਦੇਖਨੇ ਆ ਸੰਸਾਰ ਦੇ ਵਿੱਚ ਕੁਝ ਠੀਕ ਨਹੀਂ ਹੋ ਰਿਹਾ, ਕੁਝ ਤੁਹਾਨੂੰ ਸਹੀ ਨਹੀਂ ਲੱਗ ਰਿਹਾ, ਉਹੀ ਸਮੇਂ ਆ ਕਿ ਅਸੀਂ ਉਹਦੇ ਨਾਲ ਦੇ ਨਾ ਬਣ ਜਾਈਏ, ਉਹਦਾ ਨਾ ਅਸੀਂ ਕਰੀਏ ਜਿੱਦਾਂ ਸੰਸਾਰ ਦੇ ਵਿੱਚ ਜੋ ਤਰੀਕੇ ਉਹਨਾਂ ਨੇ ਬਣਾਏ ਆ. ਉਹੀ ਸਮੇਂ ਹੁੰਦਾ ਕਿ ਅਸੀਂ ਉੱਠਣਾ ਆ ਔਰ ਪ੍ਰਭੂ ਦੇ ਵਚਨ ਨੂੰ ਲੈਣਾ ਆ, ਔਰ ਉੱਥੇ ਫਿਰ ਅਸੀਂ ਜਿਹੜਾ ਨਾ ਅਸੀਂ ਉੱਭਰਨਾ ਆ, ਅਸੀਂ ਅੱਗੇ ਵੱਧ ਕੇ ਜਿਹੜਾ ਨਾ ਉਹਦੇ ਵਿਰੁੱਧ ਹੋ ਕੇ ਅਸੀਂ ਜਿਹੜਾ ਨਾ ਪ੍ਰਭੂ ਦੇ ਵਚਨ ਨੂੰ ਲੈਂਦੇ ਹੋਏ ਆਤਮਕ ਲੜਾਈ ਲੜਨੀ ਆ. ਹਾਲੇਲੂਯਾ. ਮੈਨੀ ਆਫ ਦ ਨੇਸ਼ਨਸ ਲਾਈਕ ਦ ਮੁਸਲਿਮ ਨੇਸ਼ਨਸ ਹੈਵ ਬੀਨ ਬ੍ਰੇਨ ਵਾਸ਼ਡ ਦੈਟ ਦ ਰਿਲੀਜਨ ਦੇ ਆਰ ਇਨ ਇਜ਼ ਅ ਥਰੂਲੀ ਰਿਲੀਜਨ. ਮੁਸਲਮਾਨਾਂ ਨੂੰ ਜਿੱਦਾਂ ਅਸੀਂ ਦੇਖਦੇ ਹਾਂ, ਉਹਨਾਂ ਦਾ ਜਿਹੜਾ ਦਿਮਾਗ ਆ ਉਹ ਬਿਲਕੁਲ ਸਾਫ਼ ਕਰ ਦਿੱਤਾ ਗਿਆ, ਜਿੱਦਾਂ ਉਹਨਾਂ ਦੇ ਦਿਮਾਗ ਦੇ ਵਿੱਚੋਂ ਦਿਮਾਗ ਦੇ ਵਿੱਚ ਪਾ ਦਿੱਤਾ ਗਿਆ, ਉਹਨਾਂ ਦਿਮਾਗ ਨੂੰ ਸਾਫ਼ ਕਰ ਦਿੱਤਾ ਗਿਆ ਕਿ ਉਹਨਾਂ ਦਾ ਹੀ ਜਿਹੜਾ ਧਰਮ ਆ ਉਹ ਸੱਚਾ ਆ. ਸੇਮ ਥਿੰਗ ਅਪਲਾਈਸ ਫੋਰ ਹਿੰਦੂਇਜ਼ਮ ਔਰ ਬੁੱਧਿਜ਼ਮ ਔਰ ਐਨੀ ਅਦਰ ਇਜ਼ਮ. ਇੱਦਾਂ ਹੀ ਜਿਹੜਾ ਉਹ ਹਿੰਦੂਆਂ ਦੇ ਲਈ, ਬੁੱਧ ਜਿਹੜੇ ਬੁੱਧਿਸਟ ਨੂੰ ਜਿਹੜੇ ਮੰਨਦੇ ਆ ਉਹਨਾਂ ਦੇ ਲਈ, ਔਰ ਹੋਰ ਜਿਹੜੇ ਵੀ ਧਰਮ ਆ ਉਹ ਉਹਨਾਂ ਦੇ ਲਈ ਇੱਦਾਂ ਹੀ ਆ. ਐਂਡ that is what it says in Ephesians chapter 6 that we have to sorry 2 Corinthians it was chapter 4 that we need to break the arguments and bring every thought, every idea, every belief to captivity in Christ Jesus. ਇਹ ਹੀ ਲਿਖਿਆ ਗਿਆ ਕੋਰਿੰਥੀਓਂ ਦੇ ਵਿੱਚ ਪ੍ਰਭੂ ਦੇ ਵਚਨ ਦੇ ਵਿੱਚ ਕਿ ਅਸੀਂ ਹਰ ਇੱਕ ਜਿਹੜੇ ਵਿਸ਼ਵਾਸ ਨੇ, ਅਸੀਂ ਐਸੇ ਵਿਸ਼ਵਾਸ ਜਿਹੜੇ ਕਿ ਗਲਤ ਨੇ, ਅਸੀਂ ਐਸੀ ਹਰ ਇੱਕ ਚੀਜ਼ ਨੂੰ ਜਿਹੜੀ ਕਿ ਪ੍ਰਭੂ ਦੀ
प्रभु दे कलाम दे विच प्रभु दे वचन दे द्वारा नहीं आ, हर एक उस चीज़ नूं असी टाणा है तोड़ना है और उन्हूं जिहड़ा असी सही करना है प्रभु दे वचन दे नाल। दिस विल रिक्वायर प्रेयर, दिस विल रिक्वायर फास्टिंग, दिस विल रिक्वायर प्रेइंग इन द स्पिरिट एंड मे बी नॉट शॉर्ट टाइम्स ऑफ प्रेयर बट इट माइट इवन बी लेंथी प्रेयर्स और इट वुड बी राइट टू से परसिवियरिंग प्रेयर्स। असी इहदे लई जिहड़ा ओह दुआ करनी आ, असी रोज़ा रख के दुआ करनी आ, असी इह नहीं कि असी छोटी दुआ करनी इहदे लई, सानू समय बिताना है दुआवां दे विच और असी जिहड़ा कोई आम दुआ नहीं करनी, असी पूरे दिल दे नाल और पूरे जोर दे नाल और पूरी अपनी ताकत दे नाल जिहड़ा ना इहदे लई असी दुआ करनी आ। इवेंजलिस्ट राइनर बोंके, evangelist jehda si oh prabhu da prachar karne wala jehda ek banda si Rihanna Bonnke, he has touched many nations, ohne badiyan hi jehda koma nu ohne chhuya by the power of God working through him, prabhu di jehdi taakat si, prabhu di jehda zor si ohde andar, and he used to conduct crusades for millions. In one crusade he used to get easily a million people, aur oh jehda oh millions de jehda si na ohde ohdi ਉਹਦੇ ਜਦੋਂ ਪ੍ਰਚਾਰ ਕਰਦਾ ਸੀ ਤੇ ਮਿਲੀਅਨਸ ਦੇ ਵਿੱਚ ਜਿਹੜੇ ਲੋਕ ਸਨ ਉਹ ਆ ਕੇ ਉਸ ਪ੍ਰਚਾਰ ਨੂੰ ਸੁਣਦੇ ਸਨ, ਲੱਖਾਂ ਦੀ ਤਦਾਦਾਂ ਦੇ ਵਿੱਚ ਲੋਕ ਆ ਕੇ ਉਹਦੀ ਗੱਲ ਨੂੰ ਸੁਣਦੇ ਸਨ। ਬਟ ਹਿਜ਼ ਮਿਨਿਸਟਰੀ ਹੈਡ ਹਰ ਸਟ੍ਰੈਟਜੀ, ਪਰ ਉਹਦਾ ਜਿਹੜਾ ਸੀ ਉਹਦਾ ਇੱਕ ਤਰੀਕਾਕਾਰ ਸੀ, ਉਹਦਾ ਜਿਹੜਾ ਪ੍ਰਭੂ ਦਾ ਕੰਮ ਕਰਨ ਦਾ ਇੱਕ ਬੜਾ ਤਰੀਕਾਕਾਰ ਸੀ। ਐਂਡ ਹੀ ਯੂਜ਼ ਟੂ ਸੈਂਡ ਹਿਸ ਇੰਟਰਸੈਸਰੀ ਥੀਮਸ ਟੂ ਦੈਟ ਪਰਟੀਕੂਲਰ ਨੇਸ਼ਨ ਔਰ ਟੂ ਦੈਟ ਕਰੂਸੇਡ ਪਲੇਸ ਬਿਫੋਰ ਹੀ ਵੁੱਡ ਗੋ। ਉਹ ਜਦੋਂ ਵੀ ਜਾਂਦਾ ਸੀ ਉਸ ਤੋਂ ਪਹਿਲੇ ਉਹ ਇੱਕ ਟੀਮ ਕਰਦਾ ਸੀ ਜਿਹੜੇ ਉੱਥੇ ਜਾ ਉਹਦੇ ਤੋਂ ਪਹਿਲੇ ਜਾਂਦੇ ਸਨ ਉੱਥੇ ਜਾ ਕੇ ਉਹ ਉੱਥੇ ਪ੍ਰਭੂ ਦੇ ਲਈ ਜਾ ਕੇ ਉਹ ਉੱਥੇ ਉਹਦੇ ਲਈ ਦੁਆ ਕਰਦੇ ਸਨ, ਉਹਦੇ ਲਈ ਜਾ ਕੇ ਉੱਥੇ ਉਹ ਜਗ੍ਹਾ ਤਿਆਰ ਕਰਦੇ ਸਨ। ਐਂਡ ਦੇ ਯੂਜ਼ ਟੂ ਗੋ ਐਂਡ ਫਾਸਟ ਐਂਡ ਪ੍ਰੇ ਐਂਡ ਸਕਾਊਟ ਦ ਸਿਟੀ ਐਂਡ ਵਟ ਐਵਰ ਗੋਡ ਵੁੱਡ ਸਟਾਰਟ ਸ਼ੋਇੰਗ ਦੈਮ ਦੇ ਵੁੱਡ ਬੀ ਡੀਲਿੰਗ ਵਿਦ ਦੋਸ strongholds or the territorial spirits which is called, I believe, territorial spirits are apni jaga ki atma, brother will help, and take authority and start binding and loosening them and preparing the ground for Reinhard Bonnke to come, and then the crusade will be done and then the power of God would come and thousands and millions would get saved. ਉਹ ਜਦੋਂ ਜਾਂਦੇ ਸਨ ਉਹਦੀ ਟੀਮ ਜਦੋਂ ਜਾਂਦੀ ਸੀ ਉਸ ਤੋਂ ਪਹਿਲੇ ਜਿਸ ਥਾਂ 'ਤੇ ਉਹਨੇ ਪ੍ਰਭੂ ਦੇ ਕੰਮ ਨੂੰ ਕਰਨਾ ਹੁੰਦਾ ਸੀ ਉੱਥੇ ਜਾਂਦੇ ਸਨ, ਫਿਰ ਉਹ ਉਸ ਸ਼ਹਿਰ ਦੇ ਵਿੱਚ ਉੱਥੇ ਉਹ ਘੁੰਮਦੇ ਸਨ, ਉਹ ਉੱਥੇ ਗਲੀਆਂ ਦੇ ਵਿੱਚ ਫਿਰਦੇ ਸਨ, ਉੱਥੇ ਉਹ ਦੁਆ ਕਰਦੇ ਸਨ ਔਰ ਉਹ ਉੱਥੇ ਰੋਜ਼ਾ ਰੱਖ ਕੇ ਜਾਂਦੇ ਸਨ ਔਰ ਰੂਹ ਦੇ ਨਾਲ ਦੁਆ ਕਰਦੇ ਸਨ, ਫਿਰ ਉੱਥੇ ਦੀਆਂ ਜਿਹੜੀਆਂ ਉਹ ਤਾਕਤਾਂ ਹੁੰਦੀਆਂ ਸਨ ਉੱਥੇ ਦੀਆਂ ਜਿਹੜੀਆਂ ਉਹ ਸ਼ੈਤਾਨੀ ਤਾਕਤਾਂ ਹੁੰਦੀਆਂ ਸਨ, ਫਿਰ ਉਹ ਜਦੋਂ ਉਹਨਾਂ ਨੂੰ ਰੂਹ ਦੇ ਦੁਆਰਾ ਪਤਾ ਚੱਲਦਾ ਸੀ ਉਹ ਉੱਥੇ ਉਹਨਾਂ ਨੂੰ ਤੋੜਦੇ ਸਨ, ਉੱਥੇ ਉਹਨਾਂ ਨੂੰ ਬੰਨ੍ਹਦੇ ਸਨ ਪ੍ਰਭੂ ਦੇ ਨਾਮ ਦੇ ਵਿੱਚ ਔਰ ਦੁਆ ਦੇ ਵਿੱਚ, ਸਭ ਕੁਛ ਜਿਹੜਾ ਉਹ ਸਾਰੇ ਬੰਧਨਾਂ ਨੂੰ ਜਿਹੜਾ ਨਾ ਉਹ ਤੋੜਦੇ ਸਨ ਯਿਸੂ ਦੇ ਨਾਮ ਦੇ ਵਿੱਚ। ਆਮੇਨ। ਆਈਸੈਕ ਡਿਡ ਵੈਰੀ ਵੈਲ ਬਿਕੋਜ਼ ਆਈ ਵਾਸ ਵੈਰੀ ਲੌਂਗ ਬਟ ਹੀ ਡਿਡ ਅਮੇਜ਼ਿੰਗਲੀ ਵੈਲ। ਹਾਲੇਲੂਯਾ। ਬਹੁਤ ਬੜੀਆ ਕੀਆ ਬ੍ਰਦਰ ਨੇ, ਮੈਂ ਲੰਬਾ ਥਾ ਲੇਕਿਨ ਬਹੁਤ ਖਿੱਚਿਆ ਔਰ ਸਭ ਅੱਛੀ ਤਰੀਕੇ ਸੇ ਗੱਲਾਂ ਕੀਆ। ਪ੍ਰੇਜ਼ ਦ ਲਾਰਡ। ਐਂਡ ਸੋ ਈਵਨ ਵੈਨ ਲੰਡਨ ਟੀਮ ਕਮਸ ਟੂ ਸਾਈਪ੍ਰਸ ਵੀ ਬੈਗ ਯੂ, ਬੇਨਤੀ ਕਰਦੇ ਹਾਂ, ਪਲੀਜ਼ ਪ੍ਰੇ ਫੋਰ ਅਸ, ਗੋ ਐਂਡ ਟਰਾਈ ਟੂ ਈਵਨ ਫਾਸਟ ਇਫ ਯੂ ਕੈਨ, ਐਂਡ ਵੀ ਪ੍ਰਿਪੇਅਰ ਆਰਸੈਲਵਸ ਵਿਦ ਪ੍ਰੇਅਰ ਐਂਡ ਫਾਸਟਿੰਗ ਬਿਫੋਰ ਵੀ ਕਮ ਸੋ ਦੈਟ ਵੀ ਵਾਂਟ ਟੂ ਬ੍ਰੇਕ ਦ ਥਿੰਗਸ ਦੈਟ ਦ ਐਨੀਮੀ ਇਜ਼ ਟਰਾਇੰਗ ਟੂ ਪੁੱਟ ਇਨ ਪਲੇਸ ਐਂਡ ਦੈਟ ਹੀ ਹੈਜ਼ ਮੇ ਬੀ ਕਬਜ਼ਾ ਕੀਆ ਔਰ ਕੋਂਕਰਡ, ਵੀ ਵਾਂਟ ਟੂ ਡਿਸਟਰੋਏ ਦੈਟ, ਐਂਡ ਦੈਟਸ ਵਾਈ ਯੂ ਵਿਲ ਸੀ ਵੈਨਐਵਰ ਵੀ ਕਮ ਟੂ ਸਾਈਪ੍ਰਸ ਗੋਡ ਇਜ਼ ਯੂਜ਼ਿੰਗ us in a mighty way, and all glory to God. We are seeing deliverances, healings, salvations like the book of Acts. Hallelujah. Asi tuhade tuhanu eh binti karna chahna va, main tuhadi binti karna hai ki jadon assi aane wale hoiye, jadon London di team jehda oh Cyprus aane wali hundi hai, edaan hi tusi vi karo, tusi vi roze chaya karo, tusi vi dua kiya karo, tusi vi oh sheher de vich chakkar laya karo aur dua karke aur rooh de naal dua karke har ek us cheez nu ਜਿੱਥੇ ਜਿੱਥੇ ਦੁਸ਼ਮਣ ਨੇ ਕਬਜ਼ਾ ਕੀਤਾ ਹੁੰਦਾ ਔਰ ਮੀਟਿੰਗਸ ਦੇ ਲਈ ਤੁਸੀਂ ਦੁਆ ਕਰਿਆ ਕਰੋ ਔਰ ਸਾਰੀਆਂ ਉਹਨਾਂ ਚੀਜ਼ਾਂ ਨੂੰ ਪ੍ਰਭੂ ਦੇ ਨਾਂ ਦੇ ਵਿੱਚ ਬੰਦ ਦਿਆ ਕਰਿਓ,
ਬੰਨਿਆ ਕਰੋ ਜਦੋਂ ਲੰਡਨ ਟੀਮ ਆਉਣ ਵਾਲੀ ਹੋ। ਅਸੀਂ ਵੀ ਦੁਆ ਕਰਕੇ ਆਉਂਦੇ ਹਾਂ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਇੱਦਾਂ ਹੀ ਦੁਆ ਕਰੋ ਜਦੋਂ ਉੱਥੇ ਅਸੀਂ ਆਉਣ ਵਾਲੇ ਹੋਈਏ, ਤਾਂ ਕਿ ਜਿੰਨੇ ਵੀ ਸ਼ੈਤਾਨੀ ਤਾਕਤਾਂ ਨੇ ਉਹ ਸਾਰੀਆਂ ਬੰਨ ਦਿੱਤੀਆਂ ਜਾਣ ਯਿਸੂ ਦੇ ਨਾਮ ਦੇ ਵਿੱਚ। ਆਮੇਨ ਆਮੇਨ। ਸੋ ਦੇਰ ਇਜ਼ ਪਾਵਰ ਇਨ ਪ੍ਰੇਇੰਗ, ਪਾਵਰ ਇਨ ਬੈਟਲਿੰਗ ਥਰੂ, ਪਾਵਰ ਇਨ ਵਾਰਫੇਅਰਿੰਗ, ਐਂਡ ਵੀ ਐਜ਼ ਵੀ ਵਾਰਫੇਅਰ ਐਂਡ ਬੈਟਲ ਇਨ ਦਾ ਸਪਿਰਿਟ, ਵੀ ਵਿਲ ਸੀ ਦੈਟ ਦ ਸਪਿਰਿਚੁਅਲ ਐਟਮੋਸਫੀਅਰ ਵਿਲ ਕਲੀਅਰ, ਐਂਡ ਫੋਰ ਗੋਡ ਟੂ ਸੈਂਡ ਹਿਜ਼ ਰਿਵਾਈਵਲ, ਹਿਜ਼ ਅਨੋਇੰਟਿੰਗ ਐਂਡ ਹਿਜ਼ ਪਾਵਰ ਵਿਲ ਟੱਚ ਲਾਈਵਸ ਐਂਡ ਚੇਂਜ ਥਿੰਗਸ। ਅਸੀਂ ਵੀ ਜਦੋਂ ਇੱਦਾਂ ਹੀ ਤੁਸੀਂ ਜਦੋਂ ਦੁਆ ਕਰੋਗੇ, ਜਦੋਂ ਰੂਹ ਦੇ ਨਾਲ ਦੁਆ ਕਰੋਗੇ, ਤਾਂ ਫਿਰ ਅਸੀਂ ਦੇਖਾਂਗੇ ਕਿ ਜ਼ਿੰਦਗੀਆਂ ਜਿਹੜੀਆਂ ਨੇ ਉਹਨਾਂ ਨੂੰ ਪ੍ਰਭੂ ਛੂਏਗਾ, ਉਹਨਾਂ ਨੂੰ ਪ੍ਰਭੂ ਬਦਲੇਗਾ, ਔਰ ਅਸੀਂ ਦੇਖਾਂਗੇ ਕਿ ਅਸਮਾਨਾਂ ਦੇ ਉੱਤੋਂ ਜਿਹੜਾ ਨਾ ਉਹ ਨਜਾਤ ਆਏਗੀ, ਔਰ ਵੱਡੇ ਵੱਡੇ ਜਿਹੜੇ ਕੰਮ ਨੇ ਉਹ ਹੋਣਗੇ। ਆਮੇਨ। ਵੀ ਆਰ ਮੂਵਿੰਗ ਔਨ ਟੂ ਅ ਲਿਟਲ ਬਿਟ ਹਾਇਰ ਲੈਵਲ ਇਨ ਦ ਸਟੱਡੀ ਨਾਓ। ਅਸੀਂ ਜਿਹੜਾ ਹੁਣ ਆਪਣੀ ਸਿੱਖਿਆ ਦੇ ਵਿੱਚ ਜਿਹੜਾ ਅਸੀਂ ਉਹ ਥੋੜ੍ਹਾ ਉਤਲੀ ਸਤਾ ਦੇ ਵਿੱਚ ਜਾਵਾਂਗੇ ਸਰ, ਅਸੀਂ ਥੋੜ੍ਹਾ ਹੋਰ ਉੱਤੇ ਜਾ ਕੇ ਜਿਹੜਾ ਔਰ ਤੁਹਾਨੂੰ ਸਿਖਾਵਾਂਗੇ। ਵੀ ਆਰ ਗੋਇੰਗ ਟੂ ਡੀਲ ਵਿਦ ਸਰਟਨ ਟਾਈਪ ਆਫ ਸਪਿਰਿਟਸ ਦੈਟ ਆਰ ਵੈਰੀ ਸਟਰੋਂਗ ਐਂਡ ਦੈਟ ਆਰ ਵਰਕਿੰਗ ਇਨ ਮੋਸਟ ਆਫ ਦ ਪਲੇਸਿਸ, ਐਂਡ ਨੋ ਪਲੇਸ ਇਜ਼ ਐਗਜ਼ੈਂਪਟ। ਅਸੀਂ ਹੁਣ ਜਿਹੜਾ ਅਸੀਂ ਉਹਨਾਂ ਆਤਮਾਵਾਂ ਦੇ ਬਾਰੇ ਗੱਲ ਕਰਾਂਗੇ ਜਿਹੜੀਆਂ ਕਿ ਬੜੀ ਹੀ ਜਗ੍ਹਾ ਦੇ ਵਿੱਚ ਕੰਮ ਕਰ ਰਹੇ ਨੇ, ਬਹੁਤ ਹੀ ਐਸੀ ਜਗ੍ਹਾ ਦੇ ਵਿੱਚ ਕੰਮ ਕਰ ਰਹੀਆਂ ਨੇ ਜਿਨ੍ਹਾਂ ਦੇ ਬਾਰੇ 'ਚ ਅਸੀਂ ਹਾਲੇ ਉਹਨਾਂ ਨੂੰ ਅਸੀਂ ਦੇਖਿਆ ਵੀ ਨਹੀਂ, ਅਸੀਂ ਉਹਨਾਂ ਨੂੰ ਉਹਨਾਂ ਦੇ ਬਾਰੇ 'ਚ ਕਦੀ ਕੁਛ ਕੀਤਾ ਵੀ ਨਹੀਂ। ਐਂਡ ਐਜ਼ ਅ ਚਰਚ ਵੀ ਹੈਵ ਟੂ ਬੀ ਪ੍ਰੀਪੇਅਰਡ ਟੂ ਫੇਸ ਦੀ ਸਪਿਰਿਟਸ ਐਂਡ ਡੀਲ ਵਿਦ ਦੈਮ ਐਂਡ ਡਿਫੀਟ ਦੀ ਸਪਿਰਿਟਸ। ਅਸੀਂ ਕਲੀਸੀਆ ਅਸੀਂ ਜਿਹੜੀਆਂ ਸਾਨੂੰ ਜਿਹੜਾ ਇਹਨਾਂ ਚੀਜ਼ ਇਹਨਾਂ ਇਹਨਾਂ ਰੂਹਾਂ ਦੇ ਬਾਰੇ 'ਚ ਸਾਨੂੰ ਜਾਣਨਾ ਵੇ, ਸਾਨੂੰ ਪਰਖਣਾ ਵੇ, ਔਰ ਇਹਨਾਂ ਦੇ ਨਾਲ ਕਿੱਦਾਂ ਅਸੀਂ ਵਰਤਣਾ ਵੇ ਉਹ ਅਸੀਂ ਸਾਨੂੰ ਜਾਣਨਾ ਬਹੁਤ ਜ਼ਰੂਰੀ ਹੈ। ਸੋ ਦਿਸ ਟੋਪਿਕ ਇਜ਼ ਅਬਾਊਟ ਸਪਿਰਿਚੁਅਲ ਵਾਰਫੇਅਰ, ਸੋ ਗੈਟ ਰੈਡੀ, ਤਿਆਰ ਰਹੋ, ਕਿਉਂਕਿ ਇਹ ਜਿਹੜਾ ਆਤਮਿਕ ਲੜਾਈ ਦੇ ਬਾਰੇ 'ਚ ਅਸੀਂ ਸਾਡੀ ਸਿੱਖਿਆ। ਸੋ ਵੀ ਆਰ ਗੋਇੰਗ ਟੂ ਲਿਟਲ ਬਿਟ ਟੱਚ ਔਨ ਦ ਸਪਿਰਿਟ ਆਫ ਐਂਟੀ ਕ੍ਰਾਈਸਟ। ਐਂਟੀ ਕ੍ਰਾਈਸਟ ਇਜ਼ ਮਸੀਹ ਦੇ ਖਿਲਾਫ। ਅਸੀਂ ਜਿਹੜਾ ਉਹ ਐਂਟੀ ਕ੍ਰਾਈਸਟ ਉਹ ਹੈ ਜੋ ਕਿ ਸਾਡੇ ਜੋ ਮਸੀਹ ਦੇ ਖਿਲਾਫ ਆ, ਜੋ ਪ੍ਰਭੂ ਯਿਸੂ ਦੇ ਖਿਲਾਫ ਆ, ਉਹਨੂੰ ਕਹਿੰਦੇ ਆ ਐਂਟੀ ਕ੍ਰਾਈਸਟ। ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਐਂਟੀ ਕਾ ਮਤਲਬ ਵਿਰੋਧ, ਖਿਲਾਫ। ਹਾਲੇਲੂਯਾ। ਐਂਡ ਸੋ ਵੀ ਸੀ ਸਪੈਸ਼ਲੀ ਦ ਮੁਸਲਿਮ ਵਰਲਡ ਦੈਟ ਇਨ ਦ ਮੁਸਲਿਮ ਵਰਲਡ ਦੈਟ ਦੀ ਐਂਟੀ ਕ੍ਰਾਈਸਟ ਸਪਿਰਿਟਸ ਆਰ ਓਪਰੇਟਿੰਗ ਵੈਰੀ ਵੈਰੀ ਸਟਰੋਂਗ। ਅਸੀਂ ਦੇਖਦੇ ਹਾਂ ਕਿ ਮੁਸਲਮਾਨਾਂ ਦੀ ਜਿਹੜੀ ਜ਼ਿੰਦਗੀ ਆ, ਮੁਸਲਮਾਨਾਂ ਦੀ ਜਿਹੜੇ ਦੁਨੀਆ ਉਹਦੇ ਵਿੱਚ ਜਿਹੜਾ ਨਾ ਜਿਹੜੇ ਮਸੀਹ ਦੇ ਵਿਰੁੱਧ ਹੋਇਆ, ਉਹ ਬਹੁਤ ਜ਼ਿਆਦਾ ਤਾਕਤਾਂ ਜਿਹੜੀਆਂ ਨੇ ਉਹ ਕੰਮ ਕਰਦੀਆਂ ਮਸੀਹ ਦੇ ਖਿਲਾਫ। ਐਂਡ ਆਈ ਕੁਡ ਸੇ ਦੀਜ਼ ਆਰ ਦ ਟੈਰੀਟੋਰੀਅਲ ਸਪਿਰਿਟਸ ਗਵਰਨਿੰਗ ਐਂਡ ਹੈਵਿੰਗ ਕੰਟਰੋਲ ਓਵਰ ਦੋਜ਼ ਨੇਸ਼ਨਸ। ਔਰ ਅਸੀਂ ਉਹ ਜਿਹੜਾ ਅੱਗੇ ਗੱਲ ਕੀਤਾ ਕਿ ਉੱਥੇ ਦੀਆਂ ਜਿਹੜੀਆਂ ਜਗ੍ਹਾ ਦੀਆਂ ਉਸੀ ਜਗ੍ਹਾ ਦੀਆਂ ਜਿਹੜੀਆਂ ਜਮੀਆਂ ਨੇ ਜਾਂ ਅਤੇ ਉਹ ਟੈਰੀਟੋਰੀਅਲ ਜਿਹੜੀਆਂ ਨੇ ਉਹ ਉਸੀ ਜਗ੍ਹਾ ਦੀਆਂ ਆਤਮਾ ਜਿਹੜੀਆਂ ਨੇ ਨਾ ਉਹ ਉੱਥੇ ਜਿਹੜਾ ਕੰਮ ਕਰਦੀਆਂ ਨੇ। ਐਂਡ ਬਟ ਦੈਟ ਡਜ਼ਨਟ ਮੀਨ ਦ ਐਂਟੀਕ੍ਰਾਈਸਟ ਸਪਿਰਿਟਸ ਓਨਲੀ ਓਪਰੇਟ ਇਨ ਇਸਲਾਮਿਕ ਨੇਸ਼ਨਸ, ਬਟ ਦੇ ਕੈਨ ਓਪਰੇਟ ਇਨ ਐਨੀ ਅਦਰ ਨੇਸ਼ਨਸ ਵਾਂਸ ਦੇ ਹੈਵ ਫਾਊਂਡ ਐਨ ਐਂਟਰੀ। ਉਹਨਾਂ ਨੂੰ ਜਦੋਂ ਇਹ ਜਿਹੜੀਆਂ ਆਤਮਾਵਾਂ ਨੇ ਇਹ ਕਿਤੇ ਵੀ ਕੰਮ ਕਰ ਸਕਦੇ, ਜ਼ਰੂਰੀ ਨਹੀਂ ਆ ਉਹ ਮੁਸਲਮਾਨਾਂ ਦੇ ਵਿਰੁੱਧ ਦੇ ਦੁਆਰਾ ਕੰਮ ਕਰਨ, ਮੁਸਲਮਾਨਾਂ ਦੇ ਵਿੱਚ ਇਹ ਕੰਮ ਕਰਨ। ਇਹ ਕਿਤੇ ਵੀ ਜਿਹੜਾ ਨਾ ਜਿੱਥੇ ਇਹਨਾਂ ਨੂੰ ਉਹ ਜਿੱਥੇ ਘੁਸ ਜਾਂਦੀਆਂ ਨੇ, ਉਹ ਜਿੱਥੇ ਇਹਨਾਂ ਨੂੰ ਦਾਖਲਾ ਮਿਲ ਜਾਂਦਾ ਹੈ, ਉੱਥੇ ਚੱਲ ਕੇ ਜਿਹੜਾ ਨਾ ਇਹ ਕੰਮ ਕਰਦੀਆਂ ਨੇ। ਲੈਟਸ ਲਿਸਨ ਟੂ 1 John 2:8। ਪਹਿਲਾ ਯੋਹੰਨਾ 2:8। ਇਸ ਲਈ ਜੋ ਮੈਂ ਲਿਖ ਰਿਹਾ ਹਾਂ ਇਸ ਨੂੰ ਇੱਕ ਤਰ੍ਹਾਂ ਨਾਲ ਇੱਕ ਨਵੀਂ ਆਗਿਆ ਹੀ ਸਮਝੋ। ਇਹ ਮਸੀਹ ਵਿੱਚ ਵੀ ਸੱਚੀ ਸਿੱਧ ਹੋਈ ਹੈ ਅਤੇ ਇਸੇ ਤਰ੍ਹਾਂ ਤੁਹਾਡੇ ਵਿੱਚ ਵੀ। ਇਸ ਲਈ ਹਨੇਰਾ ਖਤਮ ਹੋ ਰਿਹਾ ਹੈ ਅਤੇ ਹੁਣ ਚਾਨਣ ਚਮਕ ਰਿਹਾ ਹੈ। ਸੋ ਐਂਟੀਕ੍ਰਾਈਸਟ ਸਪਿਰਿਟਸ ਵਰ ਇਨ ਆਪਰੇਸ਼ਨ ਈਵਨ ਇਨ ਦ ਫਸਟ ਸੈਂਚੁਰੀ ਵੈਨ ਦਿਸ ਵਾਸ ਰਿਟਨ। ਇਹ ਜਿਹੜਾ ਮੁਖਾਲਿਫ ਮਸੀਹ ਜਿਹੜੀ ਕੂਤਾਂ ਨੇ, ਮਸੀਹ ਦੇ ਵਿਰੁੱਧ ਜਿਹੜੀਆਂ ਤਾਕਤਾਂ ਕੰਮ ਕਰਦੀਆਂ ਨੇ, ਮਸੀਹ ਦੇ ਵਿਰੁੱਧ ਜਿਹੜੇ ਰੂਹਾਂ ਨੇ, ਇਹ ਉਦੋਂ ਵੀ ਕੰਮ ਕਰਦੀਆਂ ਪਹਿਲੀ ਸਦੀ ਦੇ ਵਿੱਚ ਵੀ ਜਦੋਂ ਇਹ ਲਿਖਿਆ ਗਿਆ ਵਚਨ, ਉਦੋਂ ਵੀ ਇਹ ਤਾਕਤਾਂ ਕੰਮ ਕਰਦੀਆਂ ਸਨ। ਹਾਲੇਲੂਯਾ। ਐਂਡ ਇਟ ਇਜ਼ ਰਿਜ਼ਲਟਿੰਗ ਇਨ ਦ ਪਰਸੀਕਿਊਸ਼ਨ ਆਫ ਦ ਚਰਚ। ਔਰ ਇਹਦਾ ਨਤੀਜਾ ਇਹ ਵੇ ਕਿ ਜਿਹੜਾ ਚਰਚ ਦੇ ਵਿੱਚ ਜਿਹੜਾ ਉਹ ਚਰਚਾਂ ਨੂੰ ਜਦੋਂ ਕਲੀਸੀਆਂ ਨੂੰ ਜਦੋਂ ਸਤਾਇਆ ਜਾਂਦਾ।
इट कैन हाइड एज अ रिलीजियस स्पिरिट और ये जड़ा ओ मसी जड़ा मजहबी जड़ियाँ रूहां ने मजहबी जड़े मजहबी तौर पर जो उन्होंने जो सताया जाता है एंड it's said that the light is coming, the darkness is fading away, and that is what we are called to bring the light. We are the light of the world in situations. और इतने कहा जा रहा है कि जड़ा ना ओ अंधेरा जड़ा ओ अंधेरा जड़ा खत्म होने दिया रोशनी आन दी है और इसलिए ऐसी आए हैं कि ऐसी जड़ा ना अंधेरे नू खत्म करिए ते रोशनी नू फैलाइए. 2 Thessalonians 2:4. दो थसलोनिकिया उदे दूजे चैप्टर की चार आयत दे विच लिखा है कि जो विरोधी है अते हर एक उत्ते जेड़ा देव अखवांदा है जां पूजा जांदा है अपने आप नूं उच्चा करदा है इत्थों तीक जो अपने परमेश्वर दी हिकल विच बहिंदा है अते अपने आप नूं परमेश्वर करके विखाउंदा है. आमीन. यू हर्ड दैट दिस स्पिरिट एग्जॉल्ट्स हिमसेल्फ बिफोर क्राइस्ट और अबव क्राइस्ट. सॉरी, आई मीन असी देखिया कि ओ इदां दी जिहड़ी रूह है ओ प्रभु यशु तो वध के अपने आप नू जड़ा ओ पेश कर दिया प्रभु यशु तो अपने आप नू बदान दिया. He opposes the will of God. This spirit opposes the will of God. और ओ जड़ा ओ खुदा दी जड़ी मर्जी है ओनू चुटलान दिया. And he wants glory for himself. और ओ अपने आप दे लई जलाल चाहन दिया. Hallelujah. Let's listen to 1 John 4:3 and 6. 1 John 4:3. 1 John 4:3. पर जो यह स्वीकार नहीं करता है उस विचला आत्मा परमेश्वर तो नहीं है सगों मसीह विरोधी दा है जिस बारे तुसी सुन चुके हो कि ओह आ रहा है इत्थों तक कि ओह इस वेले भी संसार विच है. एंड देन वी विल लिसन टू वर्स 6 इफ वी हैव इट. मे बी आई हैव मेड अ मिस्टेक. 1 John 4:6. लेट मी रीड फ्रॉम माय पेपर. इट सेज वी आर फ्रॉम गॉड एंड हूएवर नोज गॉड listens to us. You can translate. Yeah, ਇਹਦੇ ਵਿੱਚ ਲਿਖਿਆ ਕਿ ਅਸੀਂ ਖੁਦਾਵੰਦ ਤੋਂ ਹਾਂ ਔਰ ਜੋ ਜਿਹੜਾ ਖੁਦਾਵੰਦ ਨੂੰ ਜਾਣਦਾ ਹੈ ਉਹ ਸਾਡੀ ਸੁਣਦਾ ਹੈ. But whoever is not from God does not listen to us. ਔਰ ਜੋ ਕਿ ਪ੍ਰਭੂ ਦੇ ਵਿੱਚ ਨਹੀਂ ਆ ਜਿਹੜਾ ਤੇ ਪ੍ਰਭੂ ਤੋਂ ਨਹੀਂ ਆ ਉਹ ਸਾਡੀ ਨਹੀਂ ਸੁਣਦਾ. This is how we recognize the spirit of truth and the spirit of falsehood. ਔਰ ਇਸੇ ਤਰ੍ਹਾਂ ਜਿਹੜਾ ਅਸੀਂ ਉਹ ਸੱਚੀ ਰੂਹ ਨੂੰ और झूठी रूह नू परखने. एंड सो द एंटीक्राइस्ट स्पिरिट विल मैनिफेस्ट इटसेल्फ इन स्प्लिटिंग चर्चेस और जड़ा मसीह दे विरुद्ध जड़ी जड़े होंदे आ जड़े मुखालिफ मसीह आ ओ कलीसियावां नू अलग कर दे आ. देयर विल बी सेल्फिश एंबिशंस और ओदे खुदगर्जी आप दे लई सारा कुछ जड़ा ओ चाहुंदे आ. जेलसी जलन जलनपन जड़ा उहनां दे चाहुंदा है. डिविजंस ओ जड़ा मुखालफत कर दिया. अनफॉरगिविंग और माफ़ी नहीं देंदे. क्रिटिसिज्म ऑफ द बॉडी ऑफ क्राइस्ट और इन द बॉडी ऑफ क्राइस्ट और जड़ा आप मसीह जड़े मसीही जड़ा बदन होंदा है ओदे विच एक दूजे दे कीड़े कढ़ना एक दूजे दे बारे तनकीद करना. कोल्डनेस एंड हार्डनेस ऑफ हार्ट और दिल जड़ा ओ ठंडे हो जाना और दिलां दी सख्ती. लिविंग फॉर self or which is selfish ambition in a way as well. aap de layi jina sirf apna hi karna apne aap nu hi sab kuch samajhna. This spirit opposes God's ways and God's purposes aur edan de jehdi rooh aa oh khuda de maqsad te ohde kamman nu jehda oh chutlaandi aa. We need to unite to confront this spirit sanu jehda oh एक होना है इदा दी स्पिरिट जी इदा दी जी रूह है उन्होंने उदा खात्मा करने के. सो इफ वी स्टैंड टुगेदर और अगर असी कठे रहिए देन वी विल बी एबल टू डिस्ट्रॉय दिस स्पिरिट असी इस रूह दा खात्मा कर सकते. वी विल ब्रिंग दिस स्पिरिट डाउन एंड मेक दिस स्पिरिट कैप्टिव ऑफ एवरी थॉट एंड एवरी बिलीव दैट इट बिलीव्स इन एंड मेक इट
make it surrender to the will of God. Hallelujah. Asi jadon ikatthe hovange asi edan di ruhan nu khatam karange aur ohna nu jehda asi apne kabze ch lavange aur ohna nu edan da banavange jidda da ke prabhu da vachan kehnda hai aur jo prabhu de vachan de dwara zindagi nu jina ohna da ohna nu banavange. So it is very important that we do not start arguing and start reasoning and using our mind, but we need the tools from the of the spirit. ये बहुत ज़रूरी है कि असी अपने अपने मन दे नाल असी अपने ध्यान दे नाल अपने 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 लड़ाई झगड़े दे नाल इन्हां नूं ना करिए बल्कि इस तरह इस काम नूं करिए कि प्रभु दे वचन दे द्वारा प्रभु दे वचन दे नाल हेल्प मदद लेंदे हुए असी इस चीज़ नूं करिए. द नैक्सट स्पिरिट वी आर गोइंग टू टारगेट इज़ द रिलीजियस स्पिरिट. जिहड़ी दूजी रूह आ ओह आ जिदा धर्म दी रूह धार्मिक रूह जिन्हों असी कह सकने हैं उहदे बारे असी सिखांगे. एंड दिस इज ऑलसो अ स्पिरिट दैट इज हाइडिंग इन चर्चिस. और ये जिहड़ी रूह आ ये कलीसियावां दे विच छुपी हुंदी आ. एंड मैनी टाइम्स वी कैनोट सी इट बिकॉज वी नीड डिसर्नमेंट. बथेरी दफ़ा जिहड़ा असी वो इहनू नहीं देख सकने हैं सानू इहदे ते इहनू देखने दे लई जिहड़ा सानू सानू परखना पैंदा. एंड इन 2 तिमोथी चैप्टर 3 वर्स 5 दूजा तिमोथी ओदा तीसरा बाप ते ओदी पांच आयत. इट टॉक्स अबाउट दिस स्पिरिट दैट इट हैज अ फॉर्म ऑफ गॉडलीनेस. ए असी ऐसी रूह दे बारे विच गल करांगे जो कि किस्म एक किस्म दी खुदावन खुदा प्रभु दे आ रिया. बट इट्स डिनाइंग द पावर ऑफ गॉड. पर ओ जड़ा ओ प्रभु दी ताकतां नु जड़ा ओ चुटलांदी आ. हु किल्ड जीसस. किन्ने प्रभु यीशु नु मारिया. द रिलीजियस स्पिरिट. धार्मिक जड़ियां ने रूहां उन्हां ने. द रिलीजियस पीपल ऑफ द डे जड़े मजबी लोग सन जड़े धार्मिक लोग बड़े बणदे सन. नॉट द रोमन सोल्जर्स. रोमी सिपाहियां ने ते नहीं मारे. दे वर जस्ट यूज्ड बाय द रिलीजियस पीपल. ओ सिर्फ जड़ा ओ धार्मिक जड़े लोग बणदे लोग सन ओदो दे उन्हां नु उन्हां ने इस्तेमाल कीता उन्हां नु. बट द डिसीजन टू मर्डर क्राइस्ट और टू किल क्राइस्ट वाज मेड बाय द रिलीजियस पीपल the religious people of the day from the temple. ਮਸੀਹ ਦਾ ਜਿਹੜਾ ਮਸੀਹ ਦਾ ਜਿਹੜਾ ਕਤਲ ਕਰਨ ਦਾ ਮਨਸੂਬਾ ਬਣਾਇਆ ਗਿਆ ਸੀ ਉਹ ਜਿਹੜੇ ਹੈਕਲ ਦੇ ਵਿੱਚ ਜਿਹੜੇ ਮਜ਼ਬੀ ਜਿਹੜੇ ਸਰਦਾਰ ਸਨ ਉਹਨਾਂ ਨੇ ਬਣਾਇਆ ਸੀ. ਐਂਡ ਦ ਰਿਲੀਜੀਅਸ ਸਪਿਰਿਟਸ ਆਰ ਗੋਇੰਗ ਟੂ ਵਰਕ ਅਗੇਂਸਟ ਦ ਵਰਕਿੰਗ ਆਫ ਦ ਹੋਲੀ ਸਪਿਰਿਟ. ਔਰ ਜਿਹੜੇ ਮਜ਼ਹਬ ਦੇ ਜਿਹੜੀਆਂ ਮਜ਼ਬੀ ਜਿਹੜੀਆਂ ਰੂਹਾਂ ਨੇ ਜਿਹੜੇ ਧਾਰਮਿਕ ਜਿਹੜੀਆਂ ਰੂਹਾਂ ਨੇ ਉਹ ਜਿਹੜੀਆਂ ਨੇ ਉਹ ਔਰ ਉਹ ਹੋਲੀ ਸਪਿਰਿਟ ਜਿਹੜਾ ਨਾ ਰੂਹਾਨੀ ਜਿਹੜਾ ਪਵਿੱਤਰ ਆਤਮਾ ਦੇ ਖਿਲਾਫ ਜਿਹੜਾ ਉਹ ਕੰਮ ਕਰਦੀਆਂ ਨੇ. ਦੈਟਸ ਵਾਈ ਮੈਨੀ ਰਿਲੀਜੀਅਸ ਪੀਪਲ ਹੂ ਹੈਵ ਰਿਲੀਜੀਅਨ ਐਂਡ ਨਾਟ ਅ ਰਿਲੇਸ਼ਨਸ਼ਿਪ ਕੈਨੋਟ ਸੀ ਦ ਟਰੂਥ ਬਿਕੋਜ਼ ਦੇ ਆਰ ਬਾਉਂਡ ਬਾਈ ਰਿਚੁਅਲਸ ਬਾਈ ਸੈਕਰੀਫਾਈਸਿਸ ਬਾਈ ਟ੍ਰੈਡੀਸ਼ਨਸ. ਬਥੇਰੇ ਜਿਹੜੇ ਲੋਕ ਨੇ ਜਿਹੜੇ ਕਿ ਬੜੇ ਧਾਰਮਿਕ ਬਣਦੇ ਨੇ ਜਿਹੜੇ ਕਿ ਮਜ਼ਹਬੀ ਬਣਦੇ ਨੇ ਔਰ ਉਹ ਜਿਹੜਾ ਨਾ ਚੜਾਵੇ ਅਤੇ ਉਹ ਜਿਹੜੀਆਂ ਉਹਨਾਂ ਦੇ ਇੱਕ ਤਰੀਕੇਕਾਰ ਨੇ ਉਹਨਾਂ 'ਤੇ ਕੁਰਬਾਨੀਆਂ ਨੂੰ ਜਿਹੜਾ ਉਹ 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 ਮੰਨਦੇ ਨੇ ਪਰ ਉਹਨਾਂ ਦਾ ਉਹ ਕਹਿੰਦੇ ਨੇ ਕਿ ਅਸੀਂ ਬੜੇ ਮਜ਼ਬੀ ਹਾਂ ਪਰ ਉਹਨਾਂ ਦਾ ਜਿਹੜਾ ਰਿਸ਼ਤਾ ਆ ਜਿਹੜਾ ਉਹ ਪ੍ਰਭੂ ਦੇ ਨਾਲ ਸਹੀ ਨਹੀਂ ਹੁੰਦਾ. ਸੋ ਦ ਇਨਫਲੂਐਂਸ ਇਜ਼ ਆਊਟ ਦੇਰ ਬਟ ਆਲਸੋ ਵਿਥਿਨ ਦ ਚਰਚ. ਆਮ ਟਚਿੰਗ ਲਿਟਲ ਬਿਟ ਅਗੇਨ ਅਬਾਊਟ ਦ ਚਰਚ ਐਂਡ ਇਨਸਾਈਡ ਦ ਚਰਚ ਵੀ ਹੈਵ ਗੋਟ ਈਵਨ ਰਿਲੀਜੀਅਸ ਪੀਪਲ ਵਿਥਿਨ ਦ ਚਰਚ. ਅਸੀਂ ਦੇਖਦੇ ਹਾਂ ਕਿ ਜਿੱਦਾਂ ਅਸੀਂ ਆਪਣੇ ਕਲੀਸੀਆ ਦੇ ਅੰਦਰ ਵੀ ਇਸ ਚੀਜ਼ ਨੂੰ ਦੇਖ ਸਕਦੇ ਹਾਂ. ਬਾਹਰ ਵੀ ਇੱਦਾਂ ਹੋਇਆ. ਇਸੇ ਵਾਸਤੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਜਿਹੜੀ ਧਾਰਮਿਕ ਜਿਹੜੀ ਰੂਹ ਆ ਜਿਹੜੀ ਰਿਲੀਜੀਅਸ ਇੱਕ ਰੂਹ ਆ ਉਹ ਉਹਦੇ ਬਾਰੇ 'ਚ ਅਸੀਂ ਗੱਲ ਕਰ ਰਹੇ ਹਾਂ ਜੋ ਬਾਹਰ ਵੀ ਕੰਮ ਕਰ ਰਹੀ ਹੈ ਔਰ ਸਾਡੇ ਚਰਚਾਂ ਦੇ ਅੰਦਰ ਵੀ. ਐਂਡ ਵੀ ਹੈਵ ਹੈਡ ਐਕਸਪੀਰੀਅੰਸਿਸ ਵੈਨ ਦ ਚਰਚ ਸਟਾਰਟਡ ਦ ਪੰਜਾਬੀ ਆਵਰ ਚਰਚ ਸਾਈਪ੍ਰਸ ਚਰਚ ਸਟਾਰਟਡ. ਔਰ ਅਸੀਂ ਇਹ ਦੇਖਿਆ ਸੀ ਜਦੋਂ ਸਾਡਾ ਪੰਜਾਬੀ ਚਰਚ ਸਾਈਪ੍ਰਸ ਦੇ ਵਿੱਚ ਸ਼ੁਰੂ ਹੋਇਆ ਸੀ. ਦ ਪੀਪਲ ਵਿਦ ਰਿਲੀਜੀਅਸ ਸਪਿਰਿਟਸ ਫਾਰ ਮੈਨੀਫੈਸਟਿੰਗ. ਔਰ ਜਿਹੜੇ ਉੱਥੇ ਲੋਕ ਸਨ ਉਹ ਇਸ ਚੀਜ਼ ਦਾ ਇਕਰਾਰ ਕਰ ਰਹੇ ਸਨ. ਉਹ ਉਹਨਾਂ ਤੋਂ ਇਹ ਚੀਜ਼ਾਂ ਨਿਕਲ ਰਹੀਆਂ ਸਨ. ਐਂਡ ਥਿੰਗਸ ਲਾਈਕ ਵੀ ਨੀਡ ਟੂ ਹੈਵ ਵੀ ਨੀਡ ਟੂ ਟੇਕ ਆਫ ਆਵਰ ਸ਼ੂਜ਼ ਇਨ ਦ ਚਰਚ. ਔਰ ਇੱਦਾਂ ਦੀਆਂ ਗੱਲਾਂ ਸਾਹਮਣੇ ਆਈਆਂ ਕਿ ਅਸੀਂ ਸਾਨੂੰ ਆਪਣੇ ਜਿਹੜੇ ਨੇ ਜੁੱਤੀਆਂ ਲਾਉਣੀਆਂ ਚਾਹੀਦੀਆਂ. ਵੀ ਨੀਡ ਟੂ ਸਿਟ ਔਨ ਦ ਫਲੋ. ਸਾਨੂੰ ਜਿਹੜਾ ਉਹ ਫਰਸ਼ ਦੇ ਉੱਤੇ ਬਹਿਣਾ. ਵੀ ਨੀਡ ਟੂ ਵੇਅਰ ਅ ਸਕਾਫ. ਔਰ ਸਾਨੂੰ ਜਿਹੜਾ ਉਹ ਸਿਰ ਦੇ ਉੱਤੇ ਸਕਾਫ ਲੈਣਾ. ਵੀ ਹੈਵ ਟੂ ਹੈਵ ਦ ਕਮਿਊਨੀਅਨ ਇਨ ਦ ਈਵਨਿੰਗ. ਸਾਨੂੰ ਜਿਹੜਾ ਉਹ ਜਿਹੜਾ ਪ੍ਰਭੂ ਦਾ ਜਿਹੜਾ ਪ੍ਰਭੂ ਭੋਗ ਜਿਹੜਾ ਪ੍ਰਭੂ ਭੋਗ ਉਹ ਅਸੀਂ ਜਿਹੜਾ ਉਹ ਸ਼ਾਮ ਨੂੰ ਲੈਣਾ. ਐਂਡ ਦੈਨ ਵੀ ਹੈਡ ਸਮ
some who believed in the baptism only in the name of Jesus aur assi kai dekhe jehde kehnde sirf prabhu yeshu de naam de vich sirf prabhu yeshu naam de vich jehda oh baptisma lena chahiye another form of the religious spirit is against baptism of the holy spirit and speaking in tongues ethe ek aur jehda oh rooh hai jehdi dharmik rooh hai ki jehdi ke rooh de baptisma ਗੈਰ ਜ਼ੁਬਾਨਾਂ ਦੇ ਵਿੱਚ ਗੱਲ ਕਰਨ ਦੇ ਵੀ ਖਿਲਾਫ ਹੈ ਦੀਸ ਸਪਿਰਿਟਸ ਆਰ ਵਰਕਿੰਗ ਅਗੇਂਸਟ ਦ ਵਰਕਿੰਗਸ ਆਫ ਦ ਹੋਲੀ ਸਪਿਰਿਟ ਇਹ ਇਹਦਾ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਜਿਹੜੀਆਂ ਨੇ ਉਹ ਇਹਦੀਆਂ ਦੀ ਜਿਹੜੀਆਂ ਰੂਹਾਂ ਨੇ ਉਹ ਪਾਕ ਪਵਿੱਤਰ ਆਤਮਾ ਦੇ ਕੰਮਾਂ ਦੇ ਖਿਲਾਫ ਜਿਹੜਾ ਉਹ ਕੰਮ ਕਰਦੀਆਂ ਐਂਡ ਮੈਨੀ ਆਫ ਦਿਸ ਰਿਲੀਜੀਅਸ ਸਪਿਰਿਟਸ ਹੈਵ ਸਮ ਨੋਲੇਜ ਐਂਡ ਹੈਵ ਗੋਟ ਸਮ ਅੰਡਰਸਟੈਂਡਿੰਗ ਐਂਡ ਦੇ ਵਾਂਟ ਟੂ ਟਰਾਈ ਸਮਟਾਈਮਸ and appear to be following the word of god edan diyan jehdiyan ruhan ne ohna nu samajh boojh hundi aa ohna nu kafi jehda oh prabhu de vachan de bare ch vi ohna nu pata hunda hai phir oh samne aandiyan oh gal kardiyan is bare de but it is a twisted way of believing certain things par oh jehda oh is cheez nu trod marod dendiyan aa apne ohna da jehda imaan hunda hai ohnu oh ਤਰੋੜ ਮਰੋੜ ਕੇ ਜਿਹੜਾ ਇਟ ਇਜ਼ ਦ ਹਾਫ ਟਰੂਥ ਉਹ ਅੱਧਾ ਸੱਚ ਹੈ ਸੋ ਵੀ ਨੀਡ ਟੂ ਬੀ ਸਟੈਂਡਿੰਗ ਇਨ ਦ ਗੈਪ ਐਂਡ ਬੈਟਲਿੰਗ ਫੋਰ ਦਿਸ ਪੀਪਲ ਹੂ ਆਰ ਡਿਸੀਵਡ ਐਂਡ ਕਨਫਿਊਜ਼ਡ ਅਸੀਂ ਇਹਨਾਂ ਲੋਕਾਂ ਦੇ ਲਈ ਦਰਮਿਆਨੀ ਬਣਨਾ ਹੈ ਅਸੀਂ ਇਹਨਾਂ ਦੇ ਦਰਮਿਆਨ ਦੇ ਵਿੱਚ ਆ ਕੇ ਅਸੀਂ ਇਹਨਾਂ ਦੇ ਲਈ ਲੜਾਈ ਲੜਨੀ ਹੈ ਜਿਹੜੇ ਕਿ ਪਟਕ ਗਏ ਨੇ ਜਿਹੜੇ ਜਿਹਨਾਂ ਨੂੰ ਪਟਕਾ ਦਿੱਤਾ ਗਿਆ ਜਿਹਨਾਂ ਦੇ ਦਿਮਾਗ ਨੂੰ ਜਿਹੜਾ ਉਹ ਖਰਾਬ ਕਰ ਦਿੱਤਾ ਗਿਆ ਸੋ ਦੈਟ ਦੇ ਵਿਲ ਬੀ ਫਰੀ ਤਾਂ ਕਿ ਉਹ ਆਜ਼ਾਦੀ ਪਾਉਣ And again, the battle is of the spirit. We cannot win it by flesh. Dubara main ohi kahanga ki eh jehdi jang ya oh ruhani jang ya assi inu jisman de naal nahi jit sakde. It's not by might, it's not by power. Eh na te saadi apni akal de naal ya eh na saadi taakat de naal ya. But it's by the spirit of God. Eh balki prabhu de rooh de naal. As we battle oh jis tarah assi jadon ladne ha. As we go on our knees. ਜਦੋਂ ਅਸੀਂ ਆਪਣੇ ਗੁੱਟਨਿਆਂ ਦੇ ਐਂਡ ਐਸ ਵੀ ਕੰਟੀਨਿਊ ਐਂਡ ਪਰਸੀਵੀਅਰ ਇਨ ਪ੍ਰੇਅਰ ਫॉर ਦਿਸ ਜਦੋਂ ਅਸੀਂ ਦੁਆ ਕਰਨੇ ਆ ਦੁਆ ਕਰਨੇ ਆ ਔਰ ਰੂਹਾਂ ਦੇ ਖਿਲਾਫ ਦੁਆ ਕਰਨੇ ਆ ਵੀ ਵਿਲ ਬੀ ਏਬਲ ਟੂ ਸੈਟ ਅ ਲੋਟ ਆਫ ਪੀਪਲ ਫਰੀ ਅਸੀਂ ਬਥੇਰਿਆਂ ਨੂੰ ਜਿਹੜਾ ਆਜ਼ਾਦ ਕਰ ਸਕਦੇ ਆ ਇਟ ਇਜ਼ ਵੈਰੀ ਕਾਮਨ ਇਨ ਸਾਈਪ੍ਰਸ ਇਹ ਬਹੁਤ ਹੀ ਆਮ ਹੈ ਸਾਈਪ੍ਰਸ ਦੇ ਵਿੱਚ ਬਿਕੋਜ਼ ਸਾਈਪ੍ਰਸ ਦਾ ਰਿਲੀਜੀਅਨ ਇਜ਼ ਦੀ ਆਰਥੋਡਾਕਸ ਰਿਲੀਜੀਅਨ ਸਾਈਪ੍ਰਸ ਦੇ ਵਿੱਚ ਆਰਥੋਡਾਕਸ ਰਿਲੀਜੀਅਨ ਹੈ देयर आर लॉट ਆਫ ਗੁੱਡ ਥਿੰਗਸ ਉਧਰ ਬਹੁਤ ਹੀ ਅੱਛੀ ਚੀਜ਼ਾਂ ਹੈ देयर आर लॉट ਆਫ ਥਿੰਗਸ ਦੈਟ ਆਰ ਅਗੇਂਸਟ ਗੋਡਸ ਵਰਡ ਔਰ ਬਹੁਤ ਐਸੀਆਂ ਚੀਜ਼ਾਂ ਨੇ ਜਿਹੜੀਆਂ ਪ੍ਰਭੂ ਦੇ ਵਚਨ ਦੇ ਖਿਲਾਫ ਹੈ ਮੈਨੀ ਆਫ ਦ ਸਿਪਰੀਟਸ ਆਰ ਵੈਰੀ ਪਾਵਰਡ ਐਂਡ ਦੇ ਆਰ ਦੇ ਸੇ ਦੇ ਆਰ ਕ੍ਰਿਸਚੀਅਨਸ ਬਹੁਤ ਬੜੇ ਬਥੇਰੇ ਜਿਹੜੇ ਸਿਪਰੀਟਸ ਲੋਕ ਨੇ ਸਾਈਪ੍ਰਸ ਦੇ ਜਿਹੜੇ ਲੋਕ ਨੇ ਉਹ ਕਹਿੰਦੇ ਨੇ ਕਿ ਅਸੀਂ ਬੜੇ ਚੰਗੇ ਆ ਅਸੀਂ ਪ੍ਰਭੂ ਦੇ ਲੋਕ ਆ ਬਟ ਦੇ ਆਰ ਨਾਟ ਬੋਰਨ ਅਗੇਨ ਆਫ ਦ ਸਪਿਰਿਟ ਆਫ ਗੋਡ ਪਰ ਉਹ ਜਿਹੜਾ ਨੇ ਉਹ ਖੁਦਾ ਦੀ ਰੂਹ ਦੇ ਨਾਲ ਦੁਬਾਰਾ ਦੇ ਕਾਟ ਅਪ ਇਨ ਦੇ ਟ੍ਰੈਡੀਸ਼ਨਸ ਐਂਡ ਦੇ ਰਿਚੁਅਲਸ ਐਂਡ ਦੇ ਸੈਕਰੀਫਾਈਸਸ ਉਹ ਆਪਣੀਆਂ ਕੁਰਬਾਨੀਆਂ ਤੇ ਉਹੀ ਪੁਰਾਣੇ ਤੌਰੋ ਤਰੀਕਿਆਂ ਦੇ ਵਿੱਚ ਫਸੇ ਹੋਏ ਨੇ ਐਂਡ ਵੀ ਨੀਡ ਟੂ ਬੈਟਲ ਫॉर देम ਇਨ ਲਵ ਅਸੀਂ ਜਿਹੜਾ ਉਹਨਾਂ ਦੇ ਨਾਲ ਪਿਆਰ ਉਹਨਾਂ ਦੇ ਲਈ ਲੜਾਈ ਕਰਨੀ ਹੈ ਪਿਆਰ ਦੇ ਨਾਲ ਜੀਸਸ ਹੈਜ਼ ਡਾਈਡ ਫॉर देम ਐਸ ਵੈਲ ਪ੍ਰਭੂ ਯਿਸੂ ਉਹਨਾਂ ਦੇ ਲਈ ਵੀ ਆਪਣੀ ਜ਼ਿੰਦਗੀ ਦਿੱਤੀ ਐਂਡ ਦੋ ਦੇ ਸੇ ਦੇ ਆਰ ਕ੍ਰਿਸਚੀਅਨਸ ਨੋਮੀਨਲੀ ਜਸਟ ਫॉर ਨੇਮ ਸੇਕ ਭਾਵੇਂ ਉਹ ਕਹਣ ਕਿ ਅਸੀਂ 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 ਮਸੀਹ ਆ ਨਾਮ ਦੇ ਮਸੀਹ ਆ ਐਂਡ ਫॉर ਸੱਚ ਅ ਟਾਈਮ ਐਸ ਦਿਸ ਯੂ ਹੈਵ ਬੀਨ ਬਰੋਟ ਟੂ ਸਾਈਪ੍ਰਸ ਇਸੇ ਲਈ ਤੁਸੀਂ ਸਾਈਪ੍ਰਸ ਦੇ ਵਿੱਚ ਸੱਦੇ ਗਏ ਸੋ ਦੈਟ ਆਫ ਕੋਰਸ ਵੀ ਆਰ ਗੋਇੰ ਟੂ ਰੀਚ ਆਊਟ ਟੂ ਦ ਪੰਜਾਬੀਸ ਬਟ ਆਲਸੋ ਵੀ ਆਰ ਗੋਇੰ ਟੂ ਰੀਚ ਆਊਟ ਟੂ ਦ ਸਿਪਰੀਅਟਸ ਬਿਲਕੁਲ ਅਸੀਂ ਜਿਹੜਾ ਪੰਜਾਬੀਆਂ ਨੂੰ ਪੰਜਾਬੀਆਂ ਤੱਕ ਵੀ ਜਾਣਾ ਹੈ ਪੰਜਾਬੀਆਂ ਨੂੰ ਵੀ ਬਚਾਉਣਾ ਹੈ ਲੇਕਿਨ ਅਸੀਂ ਜਿਹੜੇ ਉੱਥੇ ਦੇ ਸਾਈਪ੍ਰਸ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਬਚਾਉਣਾ ਹੈ ਐਂਡ ਯੂ ਆਲ ਆਫ ਯੂ ਗੈਟ ਅ ਬੈਡ ਰੈਡੀ ਟੂ ਡੀਲ ਵਿਦ ਦ ਟੈਰੀਟੋਰੀਅਲ ਸਪਿਰਿਟਸ ਦੈਟ ਆਰ ਆਪਰੇਟਿੰਗ ਇਨ ਸਾਈਪ੍ਰਸ ਔਰ ਤੁਸੀਂ ਜਿਹੜੇ ਉਹ ਸਾਰੇ ਉਹ ਤਿਆਰ ਹੋ ਜਾਓ ਜਿਹੜੀਆਂ ਕਿ ਉੱਥੇ ਦੀਆਂ ਜਿਹੜੀਆਂ ਰੂਹਾਂ ਨੇ ਜਿਹੜੀਆਂ ਉੱਥੇ ਦੀ ਮਕਾਮੀ ਰੂਹਾਂ ਨੇ ਉਹਨਾਂ ਦੇ ਨਾਲ ਲੜਾਈ ਕਰਨ ਦੇ ਲਈ ਹਾਲੇਲੂਇਆ ਹਾਲੇਲੂਇਆ ਯੂ ਹੈਵ ਆਈਵ ਗਿਵਨ ਸਮ ਆਫ ਯੂ ਅਸਾਈਨਮੈਂਟ ਟੂ ਪ੍ਰੇ ਐਂਡ ਆਸਕ ਗੋਡ ਵਾਟ ਆਰ ਦ ਟੈਰੀਟੋਰੀਅਲ ਸਪਿਰਿਟਸ ਦੈਟ ਆਰ ਆਪਰੇਟਿੰਗ ਇਨ ਸਾਈਪ੍ਰਸ ਸੋ ਦੈਟ ਵੀ ਕੈਨ ਟਾਰਗੇਟ ਥੈਮ ਮੈਂ ਤੁਹਾਨੂੰ ਇੱਕ ਕੰਮ ਦਿੱਤਾ ਹੈ ਕਿ ਕਈਆਂ ਨੂੰ ਕਿ ਤੁਸੀਂ ਇਹ ਦੁਆ ਕਰੋ ਔਰ ਦੇਖੋ ਕਿ ਉੱਥੇ ਦੀਆਂ ਜਿਹੜੀ ਮਕਾਮੀ ਜਿਹੜੀਆਂ ਉੱਥੇ ਦੀਆਂ ਰੂਹਾਂ ਨੇ ਬੁਰੀ ਰੂਹਾਂ ਨੇ ਉਹਨਾਂ ਨੂੰ ਟਾਰਗੇਟ ਕਰੋ ਉਹਨਾਂ ਨੂੰ ਨਿਸ਼ਾਨਾ ਬਣਾਓ ਔਰ ਕੀ ਨੇ ਉਹਨਾਂ ਨੂੰ ਜਾਣੋ ਸਮ ਆਫ ਦ ਟੈਰੀਟੋਰੀਅਲ ਸਪਿਰਿਟਸ ਦੈਟ ਵੀ ਆਰ ਡੀਲਿੰਗ ਵਿਦ ਇਨ ਲੰਡਨ ਕੁਛ ਇੱਥੇ ਦੀਆਂ ਜਿਹੜੀ ਮੁਕਾਮੀ ਜਿਹੜੀ ਲੰਡਨ ਦੀਆਂ ਰੂਹਾਂ ਨੇ ਉਹਨਾਂ ਦੇ ਬਾਰੇ ਅਸੀਂ ਉਹਨਾਂ ਦੇ ਬਾਰੇ ਦੁਆ ਕਰ ਰਹੇ ਹਾਂ ਅਸੀਂ ਉਹਨਾਂ ਦੇ ਨਾਲ ਲੜਾਈ ਕਰ ਰਹੇ ਹਾਂ ਜਸਟ ਵਾਂਟ ਟੂ ਸੇ ਦੈਟ ਵੀ ਹੈਵ ਮੂਵਡ ਫਰਮ ਰਿਲੀਜੀਅਸ ਸਪਿਰਿਟ ਨਾਓ ਇਨਟੂ ਟੈਰੀਟੋਰੀਅਲ ਸਪਿਰਿਟਸ ਮੈਂ ਸਿਰਫ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਜਿਹੜਾ ਹੁਣ ਮਜ਼ਬੀ ਜਿਹੜੀ ਰੂਹਾਂ
ਰੂਹਾਂ ਨੇ ਉਹਨਾਂ ਤੋਂ ਹਟ ਕੇ ਅਸੀਂ ਹੁਣ ਮੁਕਾਮੀ ਜਿਹੜੀਆਂ ਰੂਹਾਂ ਨੇ ਉਹਨਾਂ ਦੇ ਬਾਰੇ ਗੱਲ ਕਰਨ ਲੱਗਾ ਹਾਂ ਬਟ ਵਿਦਇਨ ਦ ਟੈਰੀਟੋਰੀਅਲ ਸਪਿਰਿਟਸ ਦ ਰਿਲੀਜੀਅਸ ਸਪਿਰਿਟਸ ਆਲਸੋ ਆਪਰੇਟ ਸੋ ਜਸਟ ਵਾਂਟ ਟੂ ਮੇਕ ਦੈਟ ਕਲੀਅਰ ਪਰ ਜਿਹੜੀਆਂ ਮੁਕਾਮੀ ਰੂਹਾਂ ਹੁੰਦੀਆਂ ਨੇ ਉਸ ਮੁਕਾਮ ਦੀ ਜਿਹੜੀ ਜਿਸ ਇੱਕ ਜਗ੍ਹਾ 'ਤੇ ਜਿਹੜੀਆਂ ਮੌਜੂਦ ਹੁੰਦੀਆਂ ਨੇ ਰੂਹਾਂ ਉਹਨਾਂ ਦੇ ਵਿੱਚ ਜਿਹੜਾ ਉਹ ਮਜ਼ਬੀ ਰੂਹਾਂ ਵੀ ਕੰਮ ਕਰਦੀਆਂ ਨੇ ਉਹ ਵੀ ਤੁਹਾਨੂੰ ਦੱਸਦੇ ਚੱਲੀਏ ਬਟ ਬੀਂਗ ਇਨ ਲੰਡਨ ਫੋਰ ਦ ਲਾਸਟ ਨੀਅਰਲੀ 22 ਈਅਰਸ ਪਿਛਲੇ 22 ਸਾਲਾਂ ਤੋਂ ਲੰਡਨ ਦੇ ਵਿੱਚ ਹੁੰਦੇ ਹੋਏ ਐਂਡ ਬਾਈ ਸੀਇੰਗ ਵਿਦ ਮਾਈ ਨੈਚੁਰਲ ਆਈਜ਼ ਐਸ ਵੈਲ ਮੈਂ ਆਪਣੀ ਇਹਨਾਂ ਅੱਖਾਂ ਦੇ ਨਾਲ ਦੇਖਿਆ ਐਂਡ ਆਫ ਕੋਰਸ ਸੈਂਸਿੰਗ ਇਨ ਦ ਸਪਿਰਿਟ ਐਸ ਵੈਲ ਔਰ ਰੂਹ ਦੇ ਵਿੱਚ ਵੀ ਮੈਂ ਇਸ ਚੀਜ਼ ਨੂੰ ਪਰਖਿਆ ਦ ਸਪਿਰਿਟ ਆਫ ਮੈਮਨ ਔਰ ਸਪਿਰਿਟ ਆਫ ਗ੍ਰੀਡ ਵਿਚ ਇਜ਼ ਲਾਲਚ ਇਜ਼ ਵੈਰੀ ਵੈਰੀ strongly operating in London ਇੱਥੇ ਲੰਡਨ ਦੇ ਵਿੱਚ ਜਿਹੜਾ ਉਹ ਲਾਲਚ ਦੀ ਜਿਹੜੀ ਰੂਹ ਆ ਉਹ ਬਹੁਤ ਹੀ ਤਾਕਤ ਦੇ ਨਾਲ ਕੰਮ ਕਰ ਰਹੀ ਆ ਆਲਸੋ ਦ ਸਪਿਰਿਟ ਆਫ ਡਿਪਰੈਸ਼ਨ ਇਜ਼ ਅ ਵੈਰੀ ਸਟਰੋਂਗ ਇਨ ਆਪਰੇਸ਼ਨ ਔਰ ਜਿਹੜਾ ਲੋਕ ਜਿਹੜਾ ਉਹ ਜ਼ਹਿਨੀ ਤੌਰ 'ਤੇ ਮਰੀਜ਼ ਹੋ ਜਾਂਦੇ ਆ ਜਿਹੜੇ ਉਹ ਵੀ ਉਹ ਰੂਹ ਜਿਹੜੀ ਵੀ ਆ ਉਹ ਬਹੁਤ ਇੱਥੇ ਤਾਕਤ ਬਾਰੇ ਇੱਥੇ ਕੰਮ ਕਰ ਰਹੀ ਆ I have also felt that there is a mental illness at a in a big way in London main is cheez nu vi bahut zyada main mehsoos kita hai apni zindagi de vich ke itthe jehde log ne oh dimaghi bimariyan de vich bahut zyada phas jande ne spirit of gambling aur juve diyan jehdiyan spirits ne there is spirit of homosexuality aur strongly operating aur jehda oh itthe ਲੌਂਡੇਬਾਜ਼ੀ ਜਿਹਨੂੰ ਅਸੀਂ ਪਹਿਲੇ ਵੀ ਕਿਹਾ ਹੋਮੋਸੈਕਸੁਐਲਿਟੀ ਦੀਆਂ ਜਿਹੜੀਆਂ ਗੰਦੀ ਬਦਰੂਹਾਂ ਨੇ ਉਹ ਵੀ ਇੱਥੇ ਬਹੁਤ ਕੰਮ ਕਰਦੀਆਂ ਸਪਿਰਿਟ ਆਫ ਐਂਟੀ ਕ੍ਰਾਈਸਟ ਐਸ ਵੈਲ ਬਿਗ ਟਾਈਮ ਔਰ ਬਹੁਤ ਬਹੁਤ ਵੱਡੇ ਪੈਮਾਨੇ 'ਤੇ ਬਹੁਤ ਹੀ ਵੱਡੇ ਤਰ੍ਹਾਂ 'ਤੇ ਕੰਮ ਕਰਦੀਆਂ ਨੇ ਜਿਹੜੀਆਂ ਨੇ ਮੁਖਾਲਿਫ ਮਸੀਹ ਜਿਹੜੀਆਂ ਕੁਵਤਾਂ ਨੇ ਐਂਡ ਵਨ ਆਫ ਦ ਫੋਰਮਸ ਆਫ ਦ ਸਪਿਰਿਟ ਦੈਟ ਵਾਜ਼ ਓਪਰੇਟਿੰਗ ਇਨ ਦ ਲਾਸਟ ਫਿਊ ਈਅਰਸ ਵਾਜ਼ ਦ ਸਪਿਰਿਟ ਦੈਟ ਵਾਜ਼ ਅਗੇਂਸਟ ਬ੍ਰੈਕਸਿਟ ਔਰ ਇੱਥੇ ਇੱਕ ਪਿਛਲੇ ਕੁਛ ਸਾਲਾਂ ਤੋਂ ਜਿਹੜੀ ਉਹ ਬਹੁਤ ਹੀ ਇੱਕ ਕਿਸਮ ਦੀ ਜਿਹੜੀ ਇੱਕ ਰੂਹ ਸੀ ਉਹ ਕੰਮ ਕਰ ਰਹੀ ਸੀ ਬੜੇ ਜ਼ੋਰ ਦੇ ਨਾਲ ਜਿਹੜੀ ਕਿ ਬ੍ਰੈਕਸਿਟ ਦੇ ਖਿਲਾਫ ਸੀ ਬਿਕੋਜ਼ ਆਈ ਬਿਲੀਵ ਐਂਡ ਦਿਸ ਇਜ਼ ਮਾਈ ਓਪੀਨੀਅਨ ਕਿਉਂਕਿ ਮੈਂ ਇਸ ਚੀਜ਼ 'ਤੇ ਯਕੀਨ ਰੱਖਣਾ ਔਰ ਮੇਰਾ ਇਹ ਕਹਿਣਾ ਆ ਯੂਰੋਪੀਅਨ ਯੂਨੀਅਨ ਇਜ਼ ਔਰਗਨਾਈਜੇਸ਼ਨ ਆਫ ਦ ਡੈਵਲ ਕਿ ਜਿਹੜੀ ਯੂਰੋਪੀਅਨ ਯੂਨੀਅਨ ਦੀ ਜਿਹੜੀ ਜਿਹੜੀ ਇੱਕ ਕਮੇਟੀ ਆ ਜਿਹੜੇ ਉਹ ਲੋ ਜਿਹੜੇ ਜਿਹੜਾ ਉਹਨਾਂ ਦਾ ਇੱਕ ਟੀਮ ਆ ਜਿਹੜੀ ਉਹ ਜਿਹੜੀ ਉਹ ਜਿਹੜੀ ਆ ਉਹ ਸ਼ੈਤਾਨ ਦੇ ਲਈ ਕੰਮ ਕਰਦੀ ਆ ਈਵਨ ਦ ਯੂਰੋਪੀਅਨ ਯੂਨੀਅਨ ਬਿਲਡਿੰਗ ਇਟਸੈਲਫ ਇਜ਼ ਸਟਰਕਚਰਡ ਔਨ ਦ ਟਾਵਰ ਆਫ ਬੇਬਲ ਔਰ ਜਿਹੜੀ ਯੂਰੋਪੀਅਨ ਯੂਨੀਅਨ ਦੀ ਜਿਹੜੀ ਬਿਲਡਿੰਗ ਹੈੱਡਕੁਆਰਟਰ ਆ ਜਿਹੜਾ ਜਿਹੜੀ ਉਹਦੀ ਬਿਲਡਿੰਗ ਆ ਉਹ ਵੀ ਬੁਰਜ ਜਿਹੜਾ ਬਾਬਲ ਦਾ ਬੁਰਜ ਜਿਹੜਾ ਬਣਾਇਆ ਗਿਆ ਸੀ ਉਹਦੀ ਤਰ੍ਹਾਂ ਦੀ ਆ ਐਂਡ ਇਟ ਮੈਨੀਪੁਲੇਟਸ ਇਟ ਕੰਟਰੋਲਸ ਦ ਨੇਸ਼ਨਸ ਦ ਯੂਰੋਪੀਅਨ ਨੇਸ਼ਨਸ ਔਰ ਜਿਹੜੀ ਉਹ ਜੋ ਕਰਦੀ ਆ ਉਹ ਕੌਮਾਂ ਨੂੰ ਜਿਹੜਾ ਉਹ ਯੂਰਪੀਅਨ ਜਿਹੜੇ ਕੌਮਾਂ ਨੇ ਯੂਰਪੀਅਨ ਜਿਹੜੇ ਮੁਲਕ ਨੇ ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਤਰੋੜਦੀ ਆ ਮਰੋੜਦੀ ਆ ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਇਸਤੇਮਾਲ ਆਈ ਡੋਂਟ ਗੋ ਡੀਪ ਇਨ ਟੂ ਦਿਸ ਥਿੰਗਸ ਬਟ ਫੋਰ ਮੀ ਵੈਨ ਇਟ ਵਾਜ਼ ਐਨ ਇਸ਼ੂ ਫੋਰ ਬ੍ਰੈਕਸਿਟ ਐਸ ਅ ਚਰਚ ਵੀ ਪ੍ਰੇਡ ਅ ਲੋਟ ਫੋਰ ਬ੍ਰੈਕਸਿਟ ਟੂ ਹੈਪਨ ਅਸੀਂ ਜਦੋਂ ਬ੍ਰੈਕਸਿਟ ਹੋਣੇ ਲੱਗਾ ਸੀ ਮੈਂ ਇਹਦੇ ਬਾਰੇ ਜ਼ਿਆਦਾ ਗੱਲ ਨਹੀਂ ਕਰਾਂਗਾ ਲੇਕਿਨ ਅਸੀਂ ਬੜੀ ਦੁਆ ਕੀਤੀ ਕਿ ਬ੍ਰੈਕਸਿਟ ਜਿਹੜਾ ਉਹ ਦੇਰ ਵਾਜ਼ ਅ ਲੋਟ ਆਫ ਸਪਿਰਿਚੁਅਲ ਵਾਰਫੇਅਰ ਔਰ ਇੱਥੇ ਜਿਹੜਾ ਸਾਡੀ ਬਹੁਤ ਹੀ ਇੱਕ ਜਿਹੜਾ ਜ਼ਿਆਦਾ ਬਿਕੋਜ਼ ਦ ਸਪਿਰਿਟ ਵਾਜ਼ ਨਾਟ ਲੈਟਿੰਗ ਬ੍ਰਿਟਨ ਟੂ ਕਮ ਆਊਟ ਆਫ ਯੂਰੋਪੀਅਨ ਯੂਨੀਅਨ ਕਿਉਂਕਿ ਜਿਹੜੀਆਂ ਰੂਹਾਂ ਸਨ ਉਹ ਨਹੀਂ ਸਨ ਚਾਹੁੰਦੀਆਂ ਕਿ ਬਰਤਾਨੀਆ ਜਿਹੜਾ ਉਹ ਯੂਰਪ ਦੇ ਵਿੱਚੋਂ ਬਾਹਰ ਨਿਕਲੇ ਬਿਕੋਜ਼ ਕਮਿੰਗ ਆਊਟ ਆਫ EU ਇਜ਼ ਸਪਿਰਿਚੁਅਲੀ ਬੈਨੀਫਿਸ਼ੀਅਲ ਫੋਰ ਆਵਰ ਨੇਸ਼ਨ ਕਿਉਂਕਿ ਰੂਹਾਨੀ ਤੌਰ 'ਤੇ ਸਾਡੇ ਲਈ ਬਹੁਤ ਅੱਛਾ ਸੀ ਕਿ ਅਸੀਂ ਜਿਹੜਾ ਉਹ ਯੂਰਪ ਦੇ ਵਿੱਚੋਂ ਨਿਕਲੀਏ ਐਂਡ ਦੈਟ ਇਜ਼ ਵਾਟ ਹੈਪਨ ਵੀ ਆਰ ਆਊਟ ਆਫ ਯੂਰੋਪੀਅਨ ਯੂਨੀਅਨ ਔਰ ਇਹ ਹੁਣ ਹੋ ਗਿਆ ਕਿ ਅਸੀਂ ਬਟ ਯੂਰਪ ਤੋਂ ਬਾਹਰ ਇਟ ਵਾਜ਼ ਅ ਰਿਜ਼ਲਟ ਆਫ ਮੈਨੀ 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 ਚਰਚਿਸ ਸਟੈਂਡਿੰਗ ਇਨ ਦ ਗੈਪ ਐਂਡ ਪ੍ਰੇਇੰਗ ਫੋਰ ਇਟ ਪਰ ਇਹ ਜੋ ਕੁਛ ਹੋਇਆ ਇਹਦੇ ਵਿੱਚ ਬਥੇਰੀਆਂ ਕਲੀਸੀਆਵਾਂ ਜਿਹੜੀਆਂ ਨੇ ਉਹਨਾਂ ਨੇ ਦਰਮਿਆਨ ਦੇ ਵਿੱਚ ਆ ਕੇ ਦੁਆ ਕੀਤੀ ਔਰ ਇਸ ਚੀਜ਼ ਨੂੰ ਹੋਣ ਦੇ ਲਈ ਲੜਾਈ ਕੀਤੀ ਗੁਡ ਫਿਨਿਸ਼ ਦਿਸ ਸੈਸ਼ਨ ਬਟ ਇਨ ਦ ਨੈਕਸਟ ਸੈਸ਼ਨ ਅਬਾਊਟ ਸਪਿਰਿਚੁਅਲ ਵਾਰਫੇਅਰ ਵੀ ਸ਼ੁੱਡ ਬੀ ਦ ਸੈਕਿੰਡ ਦੂਜਾ ਪਾਰਟ ਸੈਕਿੰਡ ਪਾਰਟ ਵੀ ਵਿਲ ਬੀ ਡੀਲਿੰਗ ਵਿਦ ਜੇਜ਼ਬਲ ਸਪਿਰਿਟ ਵੀ ਆਰ ਗੋਇੰਗ ਟੂ ਡੀਲ ਵਿਦ ਵੀ ਗੋਇੰਗ ਟੱਚ ਔਨ ਸਮ ਆਫ ਦ ਰਿਵਾਈਵਲਸ ਦੈਟ ਹੈਪਨ ਇਨ ਦ ਵਰਲਡ
ਅਸੀਂ ਇਸ ਸਿੱਖਿਆ ਦਾ ਆਪਣੇ ਇਸ ਟੋਪਿਕ ਨੂੰ ਅਸੀਂ ਹੁਣ ਕਲੋਜ਼ ਕਰਾਂਗੇ, ਲੇਕਿਨ ਅਗਲੇ ਟੋਪਿਕ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਹੜੀਆਂ ਨਿਜਾਤ ਜਿਹੜੇ ਆਏ, ਰਿਵਾਈਵਲਸ ਜਿਹੜੇ ਹੋਏ ਔਰ ਜੈਜ਼ਬਲ ਦੀ ਜਿਹੜੀ ਰੂਹ ਆ ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਰਿਵਾਈਵਲ ਇਜ਼ ਸੁਰਜੀਤ ਕਰਨਾ, ਰਿਵਾਈਵਲ ਜਿਹੜਾ ਉਹ ਸੁਰਜੀਤ ਕਰਨਾ ਉਹਨੂੰ ਕਹਿੰਦੇ ਆ ਪੰਜਾਬੀ ਦੇ ਵਿੱਚ, ਔਰ ਉਰਦੂ ਵਿੱਚ ਬੇਦਾਰੀ ਬੇਦਾਰੀ। ਹਾਲੇਲੂਯਾ। ਵੀ ਵਿਲ ਟੱਚ ਔਨ ਸਮ ਆਫ ਦ ਪਾਵਰਫੁਲ ਰਿਵਾਈਵਲਸ ਦੈਟ ਹੈਪਨਡ। ਅਸੀਂ ਕੁਝ ਬਹੁਤ ਹੀ ਤਾਕਤਵਰ ਜਿਹੜੇ ਸੁਰਜੀਤ ਹੋਣੇ ਦੇ ਬੇਦਾਰੀ ਦੇ ਜਿਹੜੇ ਕੰਮ ਹੋਏ ਨੇ ਉਹਨਾਂ ਦੇ ਬਾਰੇ। ਸੋ ਲੈਟਸ ਗੋ ਔਨ ਦ ਜਰਨੀ ਇਨ ਟੂ ਦ ਨੈਕਸਟ ਸੈਸ਼ਨ ਐਂਡ ਡੋਂਟ ਟੇਕ ਅ ਬ੍ਰੇਕ। ਸੀ ਯੂ ਔਨ ਦ ਨੈਕਸਟ ਸੈਸ਼ਨ। ਗੋਡ ਬਲੈਸ ਯੂ। ਹੁਣ ਜਿਹੜਾ ਅਸੀਂ ਤੁਹਾਨੂੰ ਕਿਤੇ ਨਾ ਜਾਣਾ, ਅਸੀਂ ਤੁਹਾਨੂੰ ਅਗਲੇ ਜਿਹੜਾ ਉਹ ਸਫ਼ਰ ਦੇ ਉੱਤੇ ਲੈ ਕੇ ਚੱਲਦੇ ਹਾਂ, ਅਗਲੇ ਸਬਕ ਦੇ ਅਗਲੀ ਸਿੱਖਿਆ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ। ਐਂਡ ਮੇ ਗੋਡ ਹੈਲਪ ਯੂ ਟੂ ਅੰਡਰਸਟੈਂਡ ਵਾਟ ਵੀ ਆਰ ਰੀਅਲੀ ਟੀਚਿੰਗ ਐਂਡ ਦੈਟ ਯੂ ਵਿਲ ਟੇਕ ਯੋਰ ਪਲੇਸ ਐਂਡ ਪੋਜੀਸ਼ਨ ਇਨ ਦ ਬੋਡੀ ਆਫ ਕ੍ਰਾਈਸਟ ਟੂ ਰਾਈਜ਼ ਟੂ ਅਨਦਰ ਲੈਵਲ ਇਨ ਯੋਰ ਸਪਿਰਿਚੁਅਲ ਵਾਰਫੇਅਰਿੰਗ। ਔਰ ਅਸੀਂ ਚਾਹੁੰਦੇ ਹਾਂ ਕਿ ਪ੍ਰਭੂ ਤੁਹਾਨੂੰ ਇਸਤੇਮਾਲ ਕਰੇ ਔਰ ਤੁਸੀਂ ਤਰੱਕੀ ਕਰੋ ਔਰ ਤੁਸੀਂ ਹੋਰ ਅੱਛੇ ਤਰੀਕੇ ਦੇ ਨਾਲ ਸਿੱਖੋ ਔਰ ਪ੍ਰਭੂ ਤੁਹਾਨੂੰ ਆਪਣੇ ਜਲਾਲ ਦੇ ਲਈ ਇਸਤੇਮਾਲ ਕਰੇ। ਆਮੇਨ ਆਮੇਨ।